जस टीवी देख रहे हो तुसीं, मैं के पी सिंह तुहाडा स्वागत करदा। खालिस्तान का मुद्दा पंजाब की सियासत में एक बार फिर गूंजा ते खुद मुख्यमंत्री कैप्टन अमरिंदर सिंह ने इस मुद्दे ते बयान जारी किया है। तो जो बयान जारी किया तो इस मुद्दे ते उन्होंने कनेडा सरकार को घेरिया, जस्टिन ट्रूडो नूं उत्थे प्रधानमंत्री उन्होंने घेरिया है, तो ट्वीट किया है। उस ट्वीट का हले तक कोई जवाब नहीं मिला है, पर सवाल यह है कि खालिस्तान से कैप्टन अमरिंदर सिंह जदों उन्होंने सरकार बनी है उस वार बार क्यों बोलते आ रहे हैं कि खालिस्तान से कैप्टन चाहते की है, कैप्टन की अटेंशन की है। कैप्टन ते खालिस्तान आज बहस इसलिए कर रहे हैं, खालिस्तान के मुद्दे से कैप्टन अमरिंदर सिंह एक बार फिर कनेडा से भड़के है। पंजाब के मुख्यमंत्री ने खालिस्तानी लहर को समर्थन देने लिए कनेडा की आलोचना की है। भारत विरोधी सरगर्मियों को रोकने कैप्टन अमरिंदर सिंह ने कहा जे कनेडा असफल होंगे तो कनेडा के भविख लिए भी ये नुकसानदेह होएगा। 1985 के कनिष्क बंब धमाके की रिपोर्ट का हवाला देंदे भी कैप्टन ने कनेडा सरकार को घेरिया, उतों की जी जांच रिपोर्ट आई हैगी उस मुद्दे पर उन्होंने घेरिया गया है। सवाल बहुत सारे है कि इस मामले में भी अतवादियों की सौंपी सूची से ट्रूडो वालों हुंगारा ना मिलने पर भी कैप्टन ने नाराजगी जताई है। जो भारत दौरे से उदों कैप्टन अमरिंदर सिंह होरां ने एक सूची उन्होंने सौंपी सी, कैप्टन अमरिंदर सिंह का दावा है तो उससे भी नाराजगी जताई है भी कोई हुंगारा नहीं मिलेगा। कैप्टन ने भारत सरकार को कनेडा से कौमांतरी दबाव पाने की भी अपील की हैगी। कैप्टन ने इतों तक कह दिता कि लोड़ पैण पर कनेडा विरुद्ध यूएन दी पाबंदियों की भी मांग की जानी बनती हैगी है। सवाल एक पुछांगे, वड्डा सवाल इस बहस में यह पूछा जाएगा, खालिस्तान से बयान जारी कर कैप्टन पंजाब की कौन सी फिक्र दूर करते हैं? इस सवाल से बहस करा के पैनल साडा मौजूद हैगा, उन्होंने तारुफ करा रहे हैं सतेंद्र सिंह बैंस सीनियर पत्रकार ने। बैंस साहब का लंबा तजर्बा है, बैंस साहब बहुत स्वागत है। डॉक्टर गुरदर्शन सिंह ढिल्लों सिख स्कॉलर के तौर पर साडा मौजूद रहेंगे, ढिल्लों साहब थोड़ा बहुत स्वागत है। अमरजीत सिंह धारनी श्रोमणी अकाली दल बुला रहे हैं, धारनी साहब थोड़ा बहुत स्वागत है। करनैल सिंह पीर अहमद श्रोमणी अकाली दल टकसाली बुला रहे हैं, पीर अहमद साहब थोड़ा बहुत स्वागत है। प्रोफेसर मनजीत सिंह पोलीटिकल एनलिस्ट के तौर पर साडा मौजूद रहेंगे, प्रोफेसर मनजीत सिंह थोड़ा बहुत स्वागत है। कांग्रेस डिबेट के आ नहीं रही, उन्हों का हजे महीने का मौन हैगा, उस तो बाद आवे पता नहीं उस तो बाद की फैसला होगा। आम आदमी पार्टी एक बार फिर डिबेट के नहीं शिरकत कर रही, पता नहीं क्यों नहीं कर रही, पता नहीं उन्होंने की मजबूरियां है, पता नहीं आपके पंबल भूसे फसे हुए हैं। असं अज फिर कह रहे हैं आम आदमी पार्टी को सदा दे रहे हैं, जो इन मुद्दों पर डिबेट करना चाहती है तो स्टूडियो में जरूर आए, कल प्रेस रिलीज जारी करके कुछ नहीं करना। सब तो पहला सवाल धारनी साहब तुम्हें करना चाहता, धारनी साहब कैप्टन अमरिंदर सिंह के इस बयान का वेलकम कर दो। देखो गल यह हैगा भी मैनू नहीं लगता हैगा कि जिन्ना क मैं पढ़िया हैगा पिछले दिनों दे विच कोई इस तरह का कोई गलबात हुई है जिदे करके ये, मैं तो अज ही बयान पढ़ के बड़ा हैरान रह गया कि अचानक इस बयान का आना ये पिछे भूमिका की हैगी है। तुसी वेलकम करदे हो कि नहीं, सिंपल सवाल। असी तो देखो गल यह हैगा जिस गल ते भी हिंदुस्तान नू किसी किस्म का कोई खतरा होवे डिप्लोमेटिक जिहा बयान क्यों दिंदे गोल मोल जिहा घुमा घुमा के, सीधा दसो भी कैप्टन अमरिंदर सिंह दे बयान दे नाल खड़ा अकाली दल जां नहीं खड़ा? बस नहीं, मैं ये कहना कि कैप्टन अमरिंदर सिंह दा बयान है जिहड़ा मैनू नहीं लगदा हैगा ये बेतुका बयान है, बेतुका बयान होना ही नहीं सी चाहिए, होना नहीं चाहिए। करनैल सिंह मीर अहमद कैप्टन अमरिंदर सिंह दे बयान दे नाल खड़े हो? देखो डिस्की गुरद्वारा साहब दे विच जांदे आ, पिछे खालिस्तान लिखिया हुंदा जिंदाबाद, उत्थे भाषण दिंदे आ, फिर अमृतसर लानामा ते फिर यूएन दे पास बुतरस घाली नूं दस्तक करदे ने, तो उस तो बाद यू टर्न लैके अज वो सारिया गल् जिहड़ियां आप करते रहे ने हुण उहदे बारे डोजियर बना बना के कदे इत्थे कनेडा दे प्रधानमंत्री नूं दिंदे आ, कदे उत्थे दिंदे आ, कदे ट्वीट करदे आ, इह हुण किहड़ी राजनीति। तुसीं किहदे नाल खड़े हो, कैप्टन अमरिंदर सिंह दे नाल जां कनेडा दे नाल? कनेडा मैं तो मनुखी अधिकारां दे नाल खड़ा, जिहड़ी मनुखता दे नाल खड़ा, जिस दे नाल हर एक इंसान नूं खड़े। मनुखी अधिकारां दे हक्कां दी राखी कौन करदा? मनुखी हक्कां दे कनेडा राखी करदा, इंडिया राखी करदा, कैप्टन अमरिंदर सिंह राखी करदा? कनेडा करदा। कनेडा नाल खड़े हो तुसीं? सहि खड़े आ नाल। सतेंद्र सिंह बैंस जी, इह सारी सियासत नूं किवें समझिया जावे, खालिस्तान ते कैप्टन दी अटेंशन है की है? मैं टेंशन नहीं पुछिया, अटेंशन पुछिया। कैप्टन की टेंशन कोई नहीं हैगी है, कैप्टन की एक्चुअली प्रॉब्लम यह है कि कैप्टन साहब अजकल बीजेपी के इन्फ्लुएंस के विच हैगे बहुत ज़्यादा, और जिन्नी भी स्टेटमेंटा उन्होंने आ रही हैं खास तौर पर आप खालिस्तान के उत्ते हो गया या पाकिस्तान के उत्ते हो गई, जिवें तुसीं करतारपुर साहब के लांघे की जो नींह पत्थर रखा गया सीगा, प्रेजिडेंट उत्थे आए हुए थे, उत्थे जो जिस तरह की स्पीच कैप्टन अमरिंदर सिंह ने की सी उतों साफ पता लगता सगा कि सारा जोड़ा है ट्यूटर्ड स्पीच बीजेपी की इन्फ्लुएंस क्यों है? बीजेपी की इन्फ्लुएंस उन्होंने अपनी को कमजोरिया होने प्रॉब्लम्स हो जिद करके जिन्ना भी एजेंडा है इस वक्त जो बीजेपी आप नहीं कहना चाहती, उन्होंने एक सिख लीडर चाहिए सगा जोड़ा सारा बड़बोला बन के अगे आके कर सके, और वह काम कैप्टन अमरिंदर सिंह कर रहा है। हुण खालिस्तान के उत्ते जिवें इन्होंने जिक्र किया
कि डिक्सी गुरुद्वारे दे विच उत्थे बकायदा खालिस्तानियों नूं मिले आ, खालिस्तान दे जाके स्पीच दित्ती आ, सारा कुछ होया उत्थे, फोटो इंटरनेट दे अज वी अवेलेबल है। और खालिस्तान दे बारे कैप्टन सिंह जिहड़ी जिहड़ी एक सोच बदली है, एक सोच इस करके नहीं बदली कि ओ कोई खालिस्तान दे विरुद्ध हो गए, उन्होंने सोच इस करके बदली है, उन्होंने कोई राजसी मजबूरियां हो सकती है, राजसी मजबूरी है बिल्कुल, जिहदे करके ओह ठीक है। बैंस साहब मैं तुहाडे सवाल ते वापस आवां, धारनी साहब कैप्टन अमरिंदर सिंह दी राजसी मजबूरी है कोई तुहानूं पता है? देखो सानू तो इस तरह की उन्हों की इंटरनल कोई हो सकती है। राजसी मजबूरी हो सकती है, अकाली दल इस मुद्दे ते बोलन तो घबराहट विच है? नहीं बिल्कुल नहीं, असीं कोई घबराउंदे नहीं हैगे, नहीं कोई राजसी मजबूरी है कैप्टन अमरिंदर सिंह दी जां एवें बैंस साहब ने कहता? देखो राजसी मजबूरी दी गल मैं नहीं करदा, क्योंकि पता नहीं क्यों किस तरह दी निजी मजबूरी है, कोई निजी हो सकदी है, हो सकदी है, पता नहीं तुहानूं ਦੇ ਮੇਰੇ ਮੂੰਹ ਤੋਂ ਕੋਈ ਕੁਆ ਰਹੇ ਆ? ਨਹੀਂ ਧਾਰਨੀ ਸਾਹਿਬ ਮੈਂ ਕੁਆ ਕੇ ਮੈਂ ਸਵਾਲ ਕਰ ਰਿਹਾ ਕੀ ਉਹਨਾਂ ਦੇ ਰਾਸ਼ਟਰੀ ਮਜਬੂਰੀਆਂ ਆ ਗਈਆਂ ਜਾਂ ਨਿੱਜੀ ਮਜਬੂਰੀਆਂ ਆ ਗਈਆਂ? ਤੁਸੀਂ ਖਾਲਿਸਤਾਨ ਦੀ ਹਮਾਇਤ ਕਰਦੇ ਹੋ? ਬਿਲਕੁਲ ਅਸੀਂ ਖਾਲਿਸਤਾਨ ਦੀ ਹਮਾਇਤ ਨਹੀਂ ਕਰਦੇ, ਪਰ ਕੈਪਟਨ ਅਮਰਿੰਦਰ ਸਿੰਘ ਦਾ ਇਸ ਟਾਈਮ ਤੇ ਆ ਕੇ ਬਿਆਨ ਦੇਣਾ ਇਹ ਬਹੁਤ ਹੀ ਬੇਤੁਕਾ, ਜਿਵੇਂ ਇਹਨਾਂ ਨੇ ਗੱਲ ਕੀਤੀ ਕਿ ਬੀਜੇਪੀ ਦੀ ਇਨਫਲੂਐਂਸ ਤੇ ਬਿਆਨ ਦਿੱਤੇ ਜਾ ਰਹੇ? ਨਹੀਂ ਨਹੀਂ ਮੇਰੀ ਗੱਲ ਤਾਂ ਸੁਣੋ ਧਾਰਨੀ ਸਾਹਿਬ, ਨਹੀਂ ਨਹੀਂ ਸਵਾਲ ਬੜੇ ਸਿੱਧੇ ਹੁੰਦੇ ਆ, ਮੈਂ ਬਿਲਕੁਲ ਨਹੀਂ ਕਹਿੰਦਾ ਹੈਗਾ ਬੀਜੇਪੀ ਦੀ ਇਨਫਲੂਐਂਸ ਤੇ ਕੈਪਟਨ ਅਮਰਿੰਦਰ ਸਿੰਘ ਬਿਆਨ ਦੇ ਰਹੇ ਆ? ਨਹੀਂ ਨਹੀਂ ਮੈਂ ਨਹੀਂ ਕਹਿੰਦਾ ਹੈਗਾ ਕੋਈ ਸਕੀਦੇ ਇਨਫਲੂਐਂਸ ਦੇ ਵਿੱਚ ਦੇ ਰਹੇ ਆ, ਪਰ ਕੈਪਟਨ ਸਾਹਿਬ ਦੇ ਇਸ ਤਰ੍ਹਾਂ ਦੇ ਯੂ ਟਰਨ ਹੈ ਜਿਹੜੇ ਬਹੁਤ ਹੀ ਮੰਦਭਾਗੇ ਹੈਗੇ ਆ। ਦੇਖੋ ਉਹ ਜਿਹੜਾ ਡਿਕਸੀ ਗੁਰਦੁਆਰੇ ਵਾਲੀ ਗੱਲ ਕਰੀ ਆ, ਉਹਦੇ ਪਿੱਛੇ ਲਿਖਿਆ ਹੋਇਆ ਸੀ ਖਾਲਿਸਤਾਨ ਜਿੰਦਾਬਾਦ, ਔਰ ਇਹ ਜਿਹੜੇ ਹੈਗੇ ਆ ਉੱਥੇ ਖੜੇ ਲੈਕਚਰ ਕਰ ਰਹੇ ਸੀ, ਉਹ ਤੋਂ ਬਿਨਾਂ ਹੋਰ ਸਾਰ ਬਹੁਤ ਸਾਰੀਆਂ ਗੱਲਾਂ ਹੈਗੀਆਂ ਤੇ, ਪਰ ਅੱਜ ਜਿਹੜਾ ਹੈਗਾ ਯੂ ਟਰਨ ਮਾਰ ਰਹੇ। ਰਸਮਨਜੀਤ ਸਿੰਘ ਸਵਾਲ ਇਹ ਹੈਗਾ ਕਿ ਜਦੋਂ ਵੀ ਇਹ ਖਾਲਿਸਤਾਨ ਦੇ ਮੁੱਦੇ ਦੀ ਗੱਲ ਹੁੰਦੀ ਆ ਜਾਂ ਕੋਈ ਇਹੋ ਜਿਹੀ ਗੱਲ ਛੇੜੀ ਜਾਂਦੀ ਹੈਗੀ ਆ, ਸਾਰੇ ਇੱਕ ਗੱਲ ਕਹਿੰਦੇ ਆ ਕਿ ਕੈਪਟਨ ਅਮਰਿੰਦਰ ਸਿੰਘ ਜਦੋਂ ਕੌਮਾਂਤਰੀ ਪੱਧਰ ਦੀ ਗੱਲ ਕਰਦੇ ਆ ਮਤਲਬ ਪੰਜਾਬ ਦੇ ਮੁੱਦਿਆਂ ਤੋਂ ਧਿਆਨ ਹਟਾਉਣ ਦੀ ਸਾਜਿਸ਼ ਹੈ, ਧਿਆਨ ਹਟਾਉਣ ਦੀ ਕੋਸ਼ਿਸ਼ ਹੈ, ਤੁਸੀਂ ਇਸ ਨਾਲ ਫਖਰ? ਬਿਲਕੁਲ, ਮੈਂ ਤਾਂ ਪਹਿਲਾਂ ਜਾਂ ਨੋਟ ਦੇ ਵਿੱਚ ਇਹ ਗੱਲ ਲਿਖ ਚੁੱਕਾ ਵੀ ਨਾ ਤਾਂ ਅੰਦਰੂਨੀ ਇਹਨਾਂ ਨੂੰ ਆਤੰਕ ਨਜ਼ਰ ਆਉਂਦਾ, ਜਿਹੜਾ ਇੱਥੇ ਰੇਤਾ ਬਜਰੀ ਦਾ ਅਤੇ ਪਾਣੀਆਂ ਨੂੰ ਤਬਾਹ ਕੀਤਾ ਸਾਡੇ ਪੰਜਾਬਦਿਆਂ ਨੂੰ, ਜਿਹੜਾ ਉਹ ਆਤੰਕ ਫੈਲਿਆ ਉਹ ਤਾਂ ਇਹਨਾਂ ਕੋਲ ਰੁਕਿਆ ਨਹੀਂ। ਜੋ ਪਾਣੀ ਬਾਰੇ ਉਹਨਾਂ ਨੇ ਟਵੀਟ ਕੀਤਾ, ਪਾਣੀ ਬਾਰੇ ਅੱਜ ਵੀ ਟਵੀਟ ਕੀਤਾ, ਇਸ ਤੋਂ ਪਹਿਲਾਂ ਬੈਠਕ ਵੀ ਕਰ ਜਾਣ ਦਿਓ ਕਿ ਅਸੀਂ ਸੰਜੀਦਾ ਹੈਗੇ, ਪਾਣੀ ਬਾਰੇ ਸੰਜੀਦਾ ਹੈਗੇ ਅਸੀਂ, ਉਹ ਕੁਛ ਨਹੀਂ ਹੈ, ਹਿੱਸਾਬੰਦੀ ਆ ਰਿਹਾ ਸਾਰਾ ਉਹਨਾਂ ਨੂੰ, ਜਿਹੜਾ ਰੇਤਾ ਬਜਰੀ ਦਾ ਵੀ ਆ ਰਿਹਾ ਉਹ ਵਿੱਚੇ ਸ਼ਾਮਿਲ ਹੋ ਗਏ ਆ, ਕੋਈ ਉਹਨਾਂ ਨੇ ਹੱਲ ਨਹੀਂ ਕੀਤਾ। ਹੁਣ ਕਿਤੇ ਰੇਤਾ ਬਜਰੀ ਦਾ ਨਾਂ ਸੁਣਿਆ? ਉਹ ਸਿੱਧੂ ਨੇ ਮਾੜਾ ਮੋਟਾ ਰੌਲਾ ਪਾਇਆ ਸੀ, ਉਂਝ ਨੁਕਰੇ ਲਾ ਦਿੱਤਾ। ਜੇਲ੍ਹਾਂ ਦੇ ਅੰਦਰ ਜੋ ਆਤੰਕ ਆ, ਖਾਸ ਕਰ ਜੋ ਡਰੱਗ ਮਾਫੀਆ ਦਾ ਅੰਦਰਲਾ ਆਤੰਕ ਆ, ਉਹ ਤਾਂ ਇਹਨਾਂ ਨੂੰ ਨਜ਼ਰ ਨਹੀਂ ਆਉਂਦਾ। ਉਹ ਜਾ ਕੇ ਸੱਤ ਸਮੁੰਦਰੋਂ ਪਾਰ ਕੈਨੇਡਾ ਵਾਲੇ ਜਿਹੜੇ ਉੱਥੇ ਬੈਠੇ ਕੀ ਗੱਲਾਂ ਕਰ ਰਹੇ ਆ, ਉਹ ਇਹਨਾਂ ਨੂੰ ਇੱਥੇ ਬੈਠੇ ਨੂੰ ਚਿੰਤਾ ਪਈ ਹੋਈ ਆ, ਏਜੰਡੇ ਬਦਲ ਲਈ ਏਜੰਡੇ। ਦੂਜੀ ਗੱਲ ਇਹ ਜਿਹੜਾ ਹੁਣ ਬਰਗਾੜੀ ਵਾਲਾ, ਇਹਦੀ ਹਵਾ ਕੱਢ ਦੇਣੀ ਇਹਨਾਂ ਨੇ, ਕੁਛ ਨਹੀਂ ਲੱਗਣਾ ਹੁਣ ਉਹਨਾਂ ਨੂੰ, ਅਗੇ ਨਵਾਂ ਛੁਣਛਣਾ ਵਜਾ ਦਿਓ ਤੇ ਗੱਲ ਤੇ ਕੋਈ ਨਾ ਕੋਈ ਜਾਰੀ, ਮੀਡੀਆ ਤੇ ਵੀ ਤੇ ਢਿੱਡ ਭਰਨਾ ਵੀ ਹੁਣ ਅਸੀਂ ਨਵਾਂ ਕੰਮ ਕੀ ਕਰਨ ਲੱਗੇ ਆ, ਹੁਣ ਕੈਨੇਡਾ ਵੱਲ ਮੂੰਹ ਕਰ ਦਿਓ। ਔਰ ਇਹ ਬਿਲਕੁਲ ਠੀਕ ਹੈ, ਨਹੀਂ ਮੀਡੀਆ ਢਿੱਡ ਵਿੱਚ, ਮੀਡੀਆ ਢਿੱਡ ਵਿੱਚ ਮੁੱਦੇ ਪਾਏ ਜਾ ਰਹੇ ਆ, ਬਿਲਕੁਲ ਇਹਨਾਂ ਦਾ ਪ੍ਰੀਵਿਊ ਹੀ ਨਹੀਂ ਆ ਇਹਨਾਂ ਨੂੰ। ਦੇਖੋ ਮੈਨੂੰ ਗੱਲ ਸੁਣੋ, ਫਿਰ ਸਾਨੂੰ ਅੱਜ ਕਿਹੜੇ ਮੁੱਦੇ ਡਿਸਕਸ਼ਨ ਕਰਨੀ ਚਾਹੀਦੀ? ਬਿਲਕੁਲ ਆ ਹੁਣ ਨਹੀਂ ਕਰਨੀ ਚਾਹੀਦੀ ਸੀ, ਮੈਨੂੰ ਕਹਿ ਦੋ ਖੁੱਲ ਕੇ, ਕੋਈ ਦਿੱਕਤ ਨਹੀਂ ਕੀ, ਇਹ ਖਾਲਿਸਤਾਨ ਦੇ ਮੁੱਦੇ ਸਾਨੂੰ ਡਿਸਕਸ਼ਨ ਨਹੀਂ ਕਰਨੀ ਚਾਹੀਦੀ? ਨਹੀਂ ਨਹੀਂ ਕਰਨੀ ਚਾਹੀਦੀ, ਕਿਉਂ ਨਹੀਂ ਹੈ, ਪਰ ਉਹਨਾਂ ਦਾ ਪਰਪਸ ਵੀ ਇਹੀ ਹੈ ਕਿ ਤੁਸੀਂ ਹੁਣ ਇਸ ਪਾਸੇ ਨੂੰ ਚੱਲੋ, ਜਿਹੜੇ ਬਰਗਾੜੀ ਵਾਲੇ ਦੀ ਨਾ ਗੱਲ ਕਰੋ, ਮੈਂ ਤੁਹਾਨੂੰ ਮੁੱਦਾ ਦੇ ਰਿਹਾ ਹੁਣ ਇਹਦੇ ਤੇ, ਇਹ ਜੇ ਆਪਾਂ ਕਰੀਏ, ਪਰ ਆਪਾਂ ਅਸੀਂ ਉਹਦੀ ਵੀ ਗੱਲ ਕੀਤੀ ਹੈ, ਅਸੀਂ ਉਹਦੀ ਵੀ ਗੱਲ ਲਗਾਤਾਰ ਕਰਦੇ ਹਾਂ ਨੂੰ, ਕੇਪੀ ਸਿੰਘ ਪਰਦੇ ਫੋਲਣੇ ਚਾਹੀਦੇ ਨਾ, ਪਰ ਕਿਉਂ ਆ ਰਿਹਾ? ਜੇ ਮੁੱਦਾ ਦਿੱਤਾ ਤੇ ਅਸੀਂ ਉਹਦੇ ਪਰਦੇ ਵੀ ਤਾਂ ਫੋਲ ਰਹੇ ਹਾਂ ਨਾ, ਅਸਲੀਅਤ ਕੀ ਹੈ? ਇਹ ਗੱਲ ਠੀਕ ਹੈ ਕਿ ਇਹ ਭਾਸ਼ਾ ਜਿਹੜੀ ਹੈ ਬੀਜੇਪੀ ਦੀ ਹੈ, ਇਹਨਾਂ ਨੂੰ ਕੀ ਲੈਣਾ? ਇਹ ਆਪਣੀ ਗੱਲ ਰੱਖਣ ਕਿ ਮੈਂ 9 ਬੰਦਿਆਂ ਦੀ ਲਿਸਟ ਦਿੱਤੀ, ਤੁਸੀਂ 9 ਬੰਦਿਆਂ ਦੀ ਲਿਸਟ ਕਿਉਂ ਦਿੱਤੀ? ਤੁਸੀਂ ਹੋਮ ਮਿਨਿਸਟਰ ਦੇ ਜਿਹੜਾ ਇੰਡੀਆ ਦਾ ਉਹਨੂੰ ਦੋ, ਉਹ ਜੋ ਉਹਨਾਂ ਨੇ ਇਹ ਇੰਟਰਨੈਸ਼ਨਲ। ਚਲੋ ਇੱਕ ਛੋਟਾ ਬ੍ਰੇਕ ਇੱਕ ਛੋਟਾ ਬ੍ਰੇਕ ਲੈਣਾ, ਡਾਕਟਰ ਲੋਕਲ ਵਾਪਸ ਆਵਾਂਗੇ, ਛੋਟਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਵਾਂਗੇ। ਕੈਪਟਨ ਅਮਰਿੰਦਰ ਸਿੰਘ ਆਪਦੇ ਆਪ ਨੂੰ ਕੌਮਾਂਤਰੀ ਪੱਧਰ ਦਾ ਨੇਤਾ ਬਣਾਉਣਾ ਚਾਹੁੰਦੇ ਆ, ਜੋ ਕੌਮਾਂਤਰੀ ਪੱਧਰ ਦੀਆਂ ਗੱਲਾਂ ਕਰਕੇ ਆਪਦਾ ਧਿਆਨ ਆ ਜਿਹੜਾ ਉਹ ਕੌਮਾਂਤਰੀ ਪੱਧਰ ਤੇ ਦਿਖਾਉਣਾ ਚਾਹੁੰਦੇ ਆ? ਸਵਾਲ ਬਹੁਤ ਸਾਰੇ ਹੈਗੇ, ਸਵਾਲ ਇਹ ਹੈਗੇ ਕਿ ਬੀਜੇਪੀ ਦੀ ਇਨਫਲੂਐਂਸ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਬਿਆਨ ਦੇ ਰਹੇ ਹੈਗੇ ਆ, ਸਵਾਲ ਇਹ ਵੀ ਹੈਗੇ ਕਿ ਪੰਜਾਬ ਦੇ ਅੰਦਰੂਨੀ ਮੁੱਦਿਆਂ ਤੋਂ ਬਚਣ ਦੇ ਲਈ ਕੈਪਟਨ ਅਮਰਿੰਦਰ ਸਿੰਘ ਬਿਆਨ ਦਿੰਦੇ ਹੈਗੇ ਆ, ਸਵਾਲ ਬਹੁਤ ਸਾਰੇ ਹੈਗੇ, ਸਾਰੇ ਸਵਾਲਾਂ 'ਚ ਚਰਚਾ ਹੋਵੇਗੀ। ਖਾਲਿਸਤਾਨ ਤੇ ਕੈਪਟਨ ਦੀ ਅਟੈਂਸ਼ਨ ਹੈ ਕੀ? ਵੱਡਾ ਸਵਾਲ ਇਸ ਡਿਬੇਟ ਦੇ ਵਿੱਚ ਇਹ ਪੁੱਛਿਆ ਜਾ ਰਿਹਾ, ਖਾਲਿਸਤਾਨ ਤੇ ਬਿਆਨ ਜਾਰੀ ਕਰ ਕੈਪਟਨ ਪੰਜਾਬ ਦੀ ਕਿਹੜੀ ਫਿਕਰ ਦੂਰ ਕਰਦੇ ਨੇ? ਡਾਕਟਰ ਢਿੱਲੋਂ, ਹਾਂਜੀ, ਤੁਹਾਡੇ ਤੋਂ ਮੈਂ ਸਵਾਲ ਇਹ ਲੈਣਾ ਚਾਹੁੰਦਾ, ਖਾਲਿਸਤਾਨ ਲਹਿਰ ਨੂੰ ਸਮਰਥਨ ਦੇਣ ਵਾਲੀ ਗੱਲ ਕੈਨੇਡਾ ਬਾਰੇ ਕੈਪਟਨ ਅਮਰਿੰਦਰ ਸਿੰਘ ਕਰਦੇ, ਇਸ ਤੋਂ ਪਹਿਲਾਂ ਉਹਨਾਂ ਨੇ ਬਾਕੀ ਕੰਟਰੀ 'ਚ ਵੀ ਜ਼ਿਕਰ ਕੀਤੇ ਹੋਏ ਆ ਵਾਰ ਵਾਰ। ਸਵਾਲ ਇਹ ਹੈਗਾ ਜਦੋਂ ਇਹ ਜ਼ਿਕਰ ਕਰਦੇ ਆ ਤੇ ਨਾਲ 1985 ਦੇ ਕ੍ਰਿਸ਼ਕ ਬੰਬ ਧਮਾਕੇ ਦੀ ਰਿਪੋਰਟ ਦਾ ਵੀ ਜ਼ਿਕਰ ਕਰਦੇ ਆ, ਇਹਦਾ ਆਪਸ ਵਿੱਚ ਤਾਲੁਕ ਹੈ ਕੀ? ਬਿਲਕੁਲ, ਦੇਖੋ ਕਨਿਸ਼ਕਾ ਫਲਾਈਟ ਦੀ ਜਿਹੜੀ ਫਲਾਈਟ ਨੰਬਰ 182 ਜਿਹੜੀ ਡਾਊਨ ਹੋਈ ਸੀਗੀ, ਉਹ 23 ਜੂਨ 1985 ਨੂੰ ਉਹਦੀ ਐਨਵਰਸਰੀ ਹੈ। ਇਹਨਾਂ ਨੂੰ ਤਕਲੀਫ ਹੋ ਰਹੀ ਹੈ ਬੜੀ ਜ਼ਿਆਦਾ ਅਮਰਿੰਦਰ ਸਿੰਘ ਨੂੰ,
क्योंकि बहुत सारे सिख उस मेमोरियल दे उत्ते गए हैं टू पे देयर ट्रिब्यूट टू दोज हु डाइड इनोसेंट पीपल हु डाइड इन दैट क्रैश. तो आज जड़ी जिन्निया भी इनक्वायरीज हुई हैं कैनेडा दे विच मोस्ट एक्सपेंसिव इंटरोगेशन आ उन्हां दी हिस्ट्री दे विच और जिन्निया सारिया इनक्वायरीज हुई हैं उन्होंने एक भी सिख नूं दोषी नहीं बनाया. पर एक गल बहुत इंपॉर्टेंट आ और बड़ी सिग्निफिकेंट आ कि उत्ते सॉफ्ट टारगेट एक किताब लिखी गई और वो दो बड़े रिप्यूटेड रिस्पैक्टेड जर्नलिस्ट उनके ऑथर हैगे है. एक ग्लोब एंड मेल का जर्नलिस्ट है दूजा हैगा टोरंटो मेल का. तो दोनों जिहड़े जर्नलिस्टां दी सॉफ्ट टारगेट जिहड़ी किताब सी उसनूं इंडिया ने बैन करता. पहली गल जे उस दे विच इस किस्म दे एविडेंसिस सीगे जिस दे विच उहने सीधे तौर दे उत्ते इंडियन हाई कमिशन नूं रिस्पोंसिबल ठहराया सी. माफ करना बहुत सारिया हाई कमिशन के जोड़े बड़े ऑफिसर से उन्होंने सीटा बुक सी उस फ्लाइट के और बिल्कुल एट द 11th आर वो कैंसल हुई सीटा और जिड़ी इनकुआरी की गई है उस दे विच कोई गल सिरे ते नहीं पहुँची. उस सिर्फ इंडियन इंटैलीजेंस ने वो सारी सारा घटनाक्रम कराया ताकि सिखां माफ कर सिखां नूं डीस्टेबलाइज किया जाए क्योंकि ब्लू स्टार अटैक तो बाद सिखां दे हक दे विच बहुत ज़्यादा सिंपथी हो गई सी एस्पेशली इन द वैस्टर्न वर्ल्ड. उस सिंपथी नूं ब्रेक करना चाहुंदी सी इंडियन इंटैलीजेंस और ये इंडियन इंटैलीजेंस का एक एक्ट सी. माड़ा थोड़े मैं डट लो जिहड़ी जॉन मेजर कमीशन की रिपोर्ट हैगी तुसीं उस दे विचाले कह रहे हो कि इंडियन इंटैलीजेंस का सारा रोल सीगा. नहीं इंडियन इंटैलीजेंस का सॉफ्ट टारगेट ने क्लीयरली कहा हुआ सी मतलब जे वो फर्ज करो किताब क्यों बैन की गई इंडिया ने. फ्रीडम ऑफ एक्सप्रैशन है इस मुल्क दे विच और दो रिस्पैक्टेड जर्नलिस्ट आ बड़े रिस्पैक्टेड रिप्यूटेड जिहड़े उत्थे दे न्यूज़पेपर दा उन्होंने वो रिप्रजेंट कर रहे हैं. तुसीं उस नूं मतलब हिंदुस्तान च आउण तां दिओ लोकां नूं पढ़न तां दिओ लोकां नूं अपरचुनिटी तां दिओ और फिर उस दे उत्ते जिहड़ा इंडियन हाई कमिश्नर है ही इज़ मेकिंग ए कमेंट ऑन दैट बुक कि इह तां इक उइओं हमबग है. मतलब इज इट द रिएक्शन ऑफ अ इंडियन हाई कमिश्नर ऑन दैट बुक विच इज़ ए इंटरोगेटिव जर्नलिज्म. उन्होंने उस गल दियां पड़तां खोलियां भी कि ये इवेंट क्यों हुई उहदे पिछे की कारण सी किने करवाई उन्होंने नाम भी लिखे हुए जिहड़े हाई कमिशन दे ऑफिसर्स ने उस दे विच सीटां बुक कराईयां सी और एट द 11th आवर उन्होंने कैंसल करातियां उन्होंने नाम बकायदा लिखे हुए. ठीक है प्रसन्न जी सिंह मैं निक्की जी गल करनी चाहुंदा इन्हां गल नूं मैं ऐड करना चाहुंदा हुण फिर एक वारी इंडियन इंटैलीजेंस के जिहड़े लोग आ कैप्टन साहब नूं वरत रहे आ वड्डी पद्धर दे उत्ते लोग पंजाबी मुंडे साडे उत्थे जा रहे आ 250 कॉलेज जिहड़े आ उन्होंने भरे हुए आ इन्हां नूं ये डर लगता कि उत्थे पाकिस्तानी पंजाबी भी हैगे आ ते साडे पंजाबी भी हैगे ते जे वड्डी गिणती ते उत्थे चले गए तां उत्थे कोई नवां किसे किस्म दा पहला इन्हां नूं करतारपुर तो ढिड पीड़ होई सीगी ओह ते इन्हां नूं मतलब मुश्किल हो गया क्योंकि सिखां दा जां सारिआं दा धार्मिक मामला सी सेंटीमेंट जुड़े सी उत्थे बैकफुट ते हो गए सारे. हुण इन्हां नूं ये नवां ये चाहुंदे आ कि साडे रिलेशन जिहड़े उत्थे नाल खराब होण और साडा जिहड़ा सारा सिस्टम आ जिहड़े मुंडे साडे रिलेशन खराब होण पर सब ब्लॉक होण. नहीं रिलेशन वधिया बनाउण लई असीं की कीता सी जो जस्टिन ट्रूडो इत्थे आए सी असीं की कीता नहीं नहीं बिल्कुल ओहदा कोई असीं की कीता सीगा ओह बड़े पीएम ने किहो जिहा वेलकम कीता सीगा सीएम ने किहो जिहा वेलकम कीता सीगा. मैं की कह रिहा इह लगातार इन्हां नूं समझ नहीं आउंदी पता नहीं क्यों एडे सियाणे पॉलिटिशियन ने साडे चीफ मिनिस्टर साहब ओह इन्हां नूं अग्गे करके वरत रहे आ. तूं इह इन्हां नूं उल्टा कहना चाहीदा कि जो तुसीं करना करो साडा कोई नहीं साडे ते मुंडे उत्थे आ. इक मिनट इह बड़ी जरूरी गल मैं साडे 10 लाख दे करीब करीब पंजाबी उत्थे बैठे हुए आ तकरीबन 9-10 लाख ਤੁਸੀਂ ਉਹਨਾਂ ਦਾ ਭਲਾ ਚਾਹੁੰਦੇ ਆ ਕਿ ਤੁਸੀਂ ਉਹਨਾਂ ਦਾ ਨੁਕਸਾਨ ਚਾਹੁੰਦੇ ਆ ਇਹੋ ਜਿਹੀਆਂ ਇੱਥੋਂ ਗਾਲੀ ਗਲੋਚ ਭੇਜਣਗੇ ਉਹਨਾਂ ਨੂੰ ਯੂਐਨ ਤੱਕ ਜਾਵਾਂਗੇ ਜੀ ਯੂਐਨ ਤੱਕ ਜਾਵਾਂਗੇ ਤੂੰ ਕੌਣ ਹੁੰਦੇ ਆ ਜਾਣ ਵਾਲੇ ਵੀ ਜੀ ਯੂਐਨ ਤੱਕ. ਸਿੰਦਰ ਸਿੰਘ ਬੈਸ ਇੱਕ ਬਿਮਾਰ ਡਟ ਲੋਰਾ ਸਿੰਦਰ ਸਿੰਘ ਬੈਸ ਕੈਪਟਨ ਅਮਰਿੰਦਰ ਸਿੰਘ ਨੂੰ ਕਿਉਂ ਲੱਗਦਾ ਹੈ ਕਿ ਜਸਟਿਨ ਟਰੂਡੋ ਉਹਨਾਂ ਦੇ ਸਵਾਲ ਦਾ ਜਵਾਬ ਦੇਣਗੇ ਕੈਪਟਨ ਅਮਰਿੰਦਰ ਸਿੰਘ ਨੂੰ ਕਿਉਂ ਲੱਗਦਾ ਹੈ ਕਿ ਪ੍ਰਧਾਨ ਮੰਤਰੀ ਮੋਦੀ ਉਹਨਾਂ ਦੀ ਅਪੀਲ ਤੇ ਗੌਰ ਕਰਨਗੇ ਕਿਉਂ. ਦੇਖੋ ਮੈਂ ਉਹ ਜੇ ਸਾਰੇ ਜ਼ਿਕਰ ਹੀ ਗੱਲ ਕਰ ਰਹੇ ਨੇ ਕਿ ਜਿਹੜੇ ਇਹਨਾਂ ਨੂੰ ਇੰਟੈਲੀਜੈਂਸ ਏਜੰਸੀਆਂ ਜਾਂ ਬੀਜੇਪੀ ਗੌਰਮੈਂਟ ਜਿਹੜੀ ਵੀ ਉਹ ਵਰਤ ਰਹੇ ਆ ਔਰ ਕੈਪਟਨ ਅਮਰਿੰਦਰ ਸਿੰਘ ਦੀ ਤੁਸੀਂ ਬਹੁਤ ਸਾਰੀਆਂ ਪਰਸਨਲ ਕਮਜ਼ੋਰੀਆਂ ਵੀ ਇਹਦੇ ਪਿੱਛੇ ਹੈਗੀਆਂ ਬਹੁਤ ਸਾਰੀਆਂ ਇਹਨਾਂ ਦੇ ਉੱਤੇ ਦਬਾਅ ਹੈਗਾ. ਕਿਹੜੀਆਂ ਕਮਜ਼ੋਰੀਆਂ ਮੈਂ ਉਹੀ ਤਾਂ ਪੁੱਛੀਆਂ ਨੇ ਮੈਨੂੰ ਕੁਝ ਦੱਸ ਨਹੀਂ ਪਿਆ. ਕੁਝ ਤਾਂ ਇਹਨਾਂ ਦੇ ਕੇਸ ਹੈਗੇ ਆ ਠੀਕ ਹੈ ਨਾ ਜਿਹੜਿਆਂ ਦਾ ਜਿਹੜਿਆਂ 'ਚ ਫਸੇ ਹੋਏ ਨੇ. ਇੱਕ ਇਹਨਾਂ ਦੀ ਦੋਸਤ ਆ ਪਾਕਿਸਤਾਨ ਤੋਂ ਉਹਦਾ ਵੀਜ਼ਾ ਲਗਾਤਾਰ ਜਿਹੜੀ ਸੈਂਟਰ ਗਵਰਨਮੈਂਟ ਐਕਸਟੈਂਡ ਕਰ ਰਹੀ ਹੈ ਠੀਕ ਹੈ ਨਾ ਉਹ ਇਹ ਸਾਰੀਆਂ ਪਰਸਨਲ ਕਮਜ਼ੋਰੀਆਂ ਇਹਨੇ ਹੋਰ ਕੀ ਨੇ. ਤੋ ਇਹਨਾਂ ਚੀਜ਼ਾਂ ਦੇ ਕਰਕੇ ਜਿਹੜੇ ਕੈਪਟਨ ਅਮਰਿੰਦਰ ਸਿੰਘ ਆ ਜੋ ਸੈਂਟਰ ਤੋਂ ਇਹਨਾਂ ਨੂੰ ਆ ਜਾਂਦਾ ਹੈ ਤੁਸੀਂ ਸਟੇਟਮੈਂਟਾਂ ਦੇਖੋ ਪਾਕਿਸਤਾਨ 'ਤੇ ਹਮਲਾ ਕਰ ਦਿਆਂਗੇ ਪਾਕਿਸਤਾਨ ਨੂੰ ਸਬਕ ਸਿਖਾ ਦਿਆਂਗੇ ਵੀ ਉਹ ਨਾ ਤਾਂ ਤੁਸੀਂ ਡਿਫੈਂਸ ਮਿਨਿਸਟਰ ਹੈ
ना तो एक्सटरनल अफेयर मिनिस्टर है तो पाकिस्तान के खिलाफ उस लैवल स्टेटमेंटा तुम दे रहे हो जो तो लैवल दी है तो दायरे च नहीं आउंदी ए जिवें प्रोफेसर मनजीत सिंह ने कहा है कि तुम उन्होंने लोगों का भला चाहते हो पंजाबियों का कि दुश्मन हो तुम उन्होंने सो जरा फैक्ट है कि कांग्रेस पार्टी का नुकसान कैप्टन रविंदर सिंह जिन्ना कर रहे हैं किसी लीडर ने होर अज तक नहीं किया और पंजाबी जड़े आ पंजाबी इस गल बिल्कुल पसंद नहीं करते कि जिस तरह की स्टेटमेंट है कैप्टन रविंदर सिंह दे रहे हैं। राहुल गांधी नू इन स्टेटमेंट्स दे लई इंटरवीन करना चाहिए या नहीं? बिल्कुल करना चाहिए क्योंकि उन्होंने गल समझनी चाहिए पहली स्टेटमेंट जे नहीं समझ रहे तो फिर वो मूर्खता है उन्होंने ठीक है ना तो ये गल के उत्ते समझना चाहिए सारे इवन पंजाब के जो कांग्रेस के लीडर ने सरदार सिख जो कैबिनेट के बच्चे है या लीडरशिप है वो सारे नोटिस लेना चाहिए कि कैप्टन अमरिंदर सिंह एक जो पॉपुलर मैंडेट है वो खिलाफ जाके सारा जो प्रचार कर रहे। तारी साहब एक सवाल का जवाब दो मैं आ रहा तारी साहब किसी भी पोलीटिकल शख्सियत ने पंजाब चो पोलीटिकल लीडर ने इस मुद्दे पर कैप्टन की स्टेटमेंट के खिलाफ कोई स्टेटमेंट दी है? देखो गल पिछला जो किरदार रहा जो जस्टिन ट्रूडो इतने आए थे उन्होंने जिस तरह का इन्होंने व्यवहार किया जिस तरह का ਉਹ ਚੀਜ਼ ਝਲਕਦੀ ਹੈਗੀ ਹੈ ਕਿ ਇਹਨਾਂ ਦੀ ਕੋਈ ਪਰਸਨਲ ਦੁਸ਼ਮਣੀ ਹੈਗੀ ਆ ਜਾਂ ਇਹ ਕੀ ਕੱਢਣਾ ਚਾਹੁੰਦੇ ਆ ਕੀ ਗੱਲ ਕਰਨੀ ਚਾਹੁੰਦੇ ਆ ਕੀ ਲੱਗਦੀ ਆ ਦੁਸ਼ਮਣੀ ਇਹਨਾਂ ਨੂੰ ਕੈਨੇਡਾ ਜਦੋਂ ਗਏ ਸੀਗੇ ਉਦੋਂ ਵੜ ਨਹੀਂ ਦਿੱਤਾ ਕੈਨੇਡਾ ਦੇ ਉਹੀ ਗੱਲ ਹੈ ਨਾ ਉਹ ਵੀ ਇੱਕ ਰੰਜਿਸ਼ ਇਹਨਾਂ ਨੂੰ ਬਿਲਕੁਲ ਉਹ ਵੀ ਇੱਕ ਰੰਜਿਸ਼ ਹੈਗੀ ਆ ਜਿਹਦੇ ਕਰਕੇ ਇਹ ਬਾਰ-ਬਾਰ ਜਿਹੜੇ ਹੈਗੇ ਇਸ ਤਰ੍ਹਾਂ ਦੇ ਬਿਆਨ ਦਿੰਦੇ ਹੈਗੇ ਆ ਹਾਲਾਂਕਿ ਬਿਲਕੁਲ ਮੈਂ ਜਸ ਪ੍ਰੋਫੈਸਰ ਮਨਜੀਤ ਸਿੰਘ ਉਹਨਾਂ ਦੀ ਗੱਲ ਦੇ ਨਾਲ ਸਹਿਮਤ ਹੈਗਾ अज कनेडा ही हैगा जिहड़ा सारे पंजाब दे स्टूडेंट्स नूं चल रहा है और उन्हां बच्चियां दी जिहड़ी हैगी है उन्हां दी उन्हां नूं उत्थे एस्टैबलिश कर रहे हैं ਉਹ ਬੱਚੇ ਉੱਥੇ ਤਾਰੀ ਸਾਹਿਬ ਨਾਲੇ ਵੀ ਗੱਲ ਕਰੋ ਤਾਰੀ ਸਾਹਿਬ ਨਾਲੇ ਵੀ ਗੱਲ ਕਰੋ ਜੇ ਪੰਜਾਬ ਦੇ ਮੁੰਡੇ ਬੱਚੀਆਂ ਨੌਜਵਾਨ ਇੱਥੋਂ ਬਾਹਰ ਜਾ ਰਹੇ ਹੈਗੇ ਇਹਦੇ ਵਿੱਚ ਸਰਕਾਰਾਂ ਦੀ ਨਾਕਾਮੀ ਆ ਤਾਂ ਉਹਨਾਂ ਨੂੰ ਬਾਹਰ ਜਾਣਾ ਪੈ ਰਿਹਾ ਨਾਲੇ ਵੀ ਅਸੈਪਟ ਕਰੋ ਤਾਰੀ ਸਾਹਿਬ ਇਹ ਵੀ ਅਸੈਪਟ ਕਰੋ ਨਾਲ ਨਹੀਂ ਮੈਂ ਇਹ ਵੀ ਅਸੈਪਟ ਕਰੋ ਕਿਉਂ ਨਹੀਂ ਅਸੈਪਟ ਕਰਦੇ ਤੁਸੀਂ ਅਸੈਪਟ ਧੱਕੇ ਨਾਲ ਮੈਂ ਨਾ ਕਰਾਓ ਮੈਨੂੰ ਜਵਾਬ ਮੇਰਾ ਲਾਓ ਤੁਸੀਂ ਦੇਖੋ ਜੇ ਤਾਂ ਪ੍ਰੈਕਟੀਕਲੀ ਗੱਲ ਕਰਦੇ ਆ ਮੇਰੀ ਗੱਲ ਕਰਦੇ ਆ ਤਾਂ ਮੈਂ ਇਹ ਕਹਿਣਾ ਕਿ ਪ੍ਰਕਿਰਤੀ ਦਾ ਨਿਯਮ ਹੈਗਾ ਚੇਂਜ ਠੀਕ ਹੈ ਜੇ ਉੱਥੇ ਬੱਚੇ ਜਾ ਰਹੇ ਆ ਫੋਰ ਦਾ ਬੈਟਰ ਫਿਊਚਰ ਜਾ ਰਹੇ ਹੈਗੇ ਆ ਤਾਂ ਮੈਂ ਸਮਝਦਾ ਠੀਕ ਜਾ ਰਹੇ ਹੈਗੇ ਠੀਕ ਹੈ ਤਾਰੇ ਸਾਹਿਬ ਤਾਰੇ ਸਾਹਿਬ ਠੀਕ ਗੱਲ ਕਰਦੇ ਆ ਪਰ ਨਾਲ ਦੀ ਨਾਲ ਸਵਾਲ ਇਹ ਆ ਉਰੇ ਬੱਚੇ ਕਰਨ ਕੀ ਸਾਡੇ ਸਿਸਟਮ ਦੇ ਉਰੇ ਲੈ ਕੇ ਤਾਰੇ ਸਾਹਿਬ ਬੱਚੇ ਦਾ ਫਿਊਚਰ ਕੀ ਹੈ ਇਹੀ ਤਾਂ ਮੈਂ ਕਹਿ ਰਿਹਾ ਨਾ ਇਹੀ ਤਾਂ ਮੈਂ ਕਹਿ ਰਿਹਾ ਹਾਂ ਢਿੱਲੋ ਸਾਹਿਬ ਕੀ ਕਰ ਰਹੇ ਸਰ ਦੇਖੋ ਬੈਂਸ ਸਾਹਿਬ ਨੇ ਗੱਲ ਕਹੀ ਆ ਵੀ ਇਹਨੂੰ ਮੈਂਡੇਟ ਨਹੀਂ ਮਿਲਿਆ ਮੈਂਡੇਟ ਅਗੇਂਸਟ ਅਕਾਲੀ ਦਲ ਸੀ ਲੋਕਾਂ ਕੋਲ ਕੋਈ ਆਲਟਰਨੇਟਿਵ ਨਹੀਂ ਸੀ ਅਤੇ ਲੋਕਾਂ ਨੇ ਨੈਗੇਟਿਵ ਵੋਟ ਪਾਈ ਆ ਅਮਰਿੰਦਰ ਸਿੰਘ ਅਤੇ ਉਸਦੀ ਪਾਰਟੀ ਨੂੰ ਇਹ ਗੱਲ ਕਲੀਅਰ ਹੋ ਜਾਣੀ ਚਾਹੀਦੀ ਹੈ ਦੂਸਰੀ ਆ ਹੀ ਇਜ਼ ਏ ਕੈਪਟਿਵ ਚੀਫ ਮਿਨਿਸਟਰ ਕੈਪਟਿਵ ਡਿਊ ਟੂ ਹਿਜ਼ ਐਕਸ਼ਨਸ ਜਿਸ ਦੇ ਵਿੱਚ ਕਰਪਸ਼ਨ ਦੇ ਚਾਰਜਿਸ ਆ ਇਸ ਦੇ ਜਮਾਈ ਦੇ ਉੱਤੇ ਜਿਹਨੇ 100 ਕਰੋੜ ਰੁਪਈਆ ਖਾਧਾ ਮੈਂ ਸਿੱਧਾ ਸਾਫ਼ ਇਹ ਲੋਕ ਗੋਲਮੋਲ ਜੀ ਗੱਲ ਕਰਦੇ ਮੇਰੀ ਆਦਤ ਨਹੀਂ ਗੋਲਮੋਲ ਗੱਲ ਕਰਨ ਦੀ ਦੋ ਕੇਸਿਸ ਇਸ ਦੇ ਜਿਹੜੇ ਆ ਇਸਦੀ ਵਾਈਫ ਦੇ ਉੱਤੇ ਆ ਜਿਹੜਾ ਇਹਨੇ ਪੈਸਾ ਉੱਥੇ ਜਮ੍ਹਾਂ ਹੋਇਆ ਹੋਇਆ ਦੋ ਕੇਸਿਸ ਇਸ ਦੇ ਮੁੰਡੇ ਦੇ ਉੱਤੇ ਆ ਤੋ ਇਹ ਤਾਂ ਉਹਨਾਂ ਦਾ ਇੱਕ ਮਤਲਬ ਜਿਸ ਤਰ੍ਹਾਂ ਕੈਪਟਿਵ ਜਿਹਾ ਬੰਦਾ ਹੈ ਜੋ ਕਹਿੰਦੇ ਆ ਮੋਦੀ ਜੋ ਕਹਿਣਾ ਚਾਹੁੰਦਾ ਉਹ ਇਸ ਤੋਂ ਕਹਾ ਰਿਹਾ ਅੱਛਾ ਹੁਣ ਦੇਖੋ ਇੱਕ ਗੱਲ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਕੁਛ ਦੇਰ ਦੀ ਗੱਲ ਆ ਮੇਰਾ ਖਿਆਲ 2 ਮਹੀਨੇ ਹੋ ਗਏ ਟੋਰਾਂਟੋ ਦੇ ਵਿੱਚ ਸ਼ਾਪਿੰਗ ਸੈਂਟਰ ਦੇ ਵਿੱਚ ਇੱਕ ਬੰਬ ਬਲਾਸਟ ਹੋਇਆ ਤੁਹਾਨੂੰ ਯਾਦ ਹੋਏਗਾ ਇੱਕ ਘੰਟੇ ਦੇ ਅੰਦਰ ਅੰਦਰ ਮਿਸਟਰ ਅਮਰਿੰਦਰ ਸਿੰਘ ਨੇ ਸਟੇਟਮੈਂਟ ਦਿੱਤੀ ਵੀ ਸਿੱਖ ਮਿਲੀਟੈਂਟਸ ਉਸ ਦੇ ਲਈ ਜ਼ਿੰਮੇਵਾਰ ਆ ਤਾਂ ਕਿ ਸਿੱਖਾਂ ਨੂੰ ਟਾਰਗੇਟ ਬਣਾਇਆ ਜਾਵੇ ਉਸ ਮੁਲਕ ਦੇ ਵਿੱਚ ਹਾਲਾਂਕਿ ਉਹ ਜਿਹੜਾ ਦੁਕਾਨ ਦਾ ਮਾਲਕ ਆ ਉਹ ਵੀ ਪੰਜਾਬੀ ਆ ਤੋ ਮੇਰਾ ਮਤਲਬ ਕਿਹੜਾ ਸੋਰਸ ਆ ਇਸ ਬੰਦੇ ਦਾ ਜੇ ਜਿੱਥੇ ਉੱਥੇ ਉਹਨਾਂ ਦੀ ਆਪਣੀ ਇੰਟੈਲੀਜੈਂਸ ਕੋਈ ਸਟੇਟਮੈਂਟ ਨਹੀਂ ਦੇ ਰਹੀ ਉਹਨਾਂ ਦਾ ਪ੍ਰਾਈਮ ਮਿਨਿਸਟਰ ਕੋਈ ਸਟੇਟਮੈਂਟ ਨਹੀਂ ਦੇ ਰਿਹਾ ਉਹਨਾਂ ਦਾ ਹੋਮ ਮਿਨਿਸਟਰ ਕੋਈ ਸਟੇਟਮੈਂਟ ਨਹੀਂ ਦੇ ਰਿਹਾ ਇੱਕ ਘੰਟੇ ਦੇ ਅੰਦਰ ਅੰਦਰ ਮਿਸਟਰ ਅਮਰਿੰਦਰ ਸਿੰਘ ਸਟੇਟਮੈਂਟ ਦੇ ਰਿਹਾ ਤਾਂ ਕਿ ਸਿੱਖਾਂ ਨੂੰ ਉੱਥੇ ਬਦਨਾਮ ਕੀਤਾ ਜਾਵੇ ਕੌਣ ਕਹਾ ਰਿਹਾ ਕੌਣ ਕਹਾ ਰਿਹਾ ਤੁਹਾਨੂੰ ਲੱਗਦਾ ਇਸ ਮੁੱਦੇ ਤੇ ਵੀ ਅਮਰਿੰਦਰ ਸਿੰਘ ਬਿਆਨ ਜਾਰੀ ਕਰਕੇ ਸਿੱਖਾਂ ਨੂੰ ਬਦਨਾਮ ਕਰ ਰਿਹਾ ਹਾਂ ਐਬਸੋਲਿਊਟ ਮੋਦੀ ਦੇ ਇਨਸਟੀਗੇਸ਼ਨ ਤੇ ਕਰ ਰਿਹਾ ਚਲੋ ਇੱਕ ਮੈਂ ਛੋਟਾ ਬ੍ਰੇਕ ਲੈਣਾ ਬ੍ਰੇਕ ਤੋਂ ਵਾਪਸ ਆਵਾਂਗੇ ਕੈਪਟਨ ਅਮਰਿੰਦਰ ਸਿੰਘ ਖੁਦ ਆਪਦੇ ਆਪ ਨੂੰ ਸਿੱਖ ਕਹਿੰਦੇ ਆ ਕੈਪਟਨ ਅਮਰਿੰਦਰ ਸਿੰਘ ਖੁਦ ਆਪਦੇ ਆਪ ਨੂੰ ਸਿੱਖ ਹਤੈਸ਼ੀ ਕਹਿੰਦੇ ਆ ਸਿੱਖ ਹਮਾਇਤੀ ਕਹਿੰਦੇ ਆ ਕੈਪਟਨ ਅਮਰਿੰਦਰ ਸਿੰਘ ਹਮੇਸ਼ਾ ਇਹ ਗੱਲ ਦਾਅਵਾ ਕਰਦੇ ਹੈਗੇ ਆ
पर सवाल यह है जिहड़ा ये सवाल इस बहस दे विच आ गया कि कैप्टन अमरिंदर सिंह सिख विरोधी हो रहे हैं, ये सवाल क्यों आया? ब्रेक तो वापस आके सवाल पूछना जरूर है। अभी सवाल एक पूछ रहे हैं, सवाल असं ये पूछ रहे हैं खालिस्तान से बयान जारी कर कैप्टन पंजाब की कड़ी फिक्र दूर करते हैं। करनाल सपीर अहमद, पहले मैंने इस सवाल का जवाब दे दो, जो डॉक्टर लोहरी चक रहे हैं सवाल, वो अमरिंदर सिंह सिख विरोधी कह रहे हैं, यही कह रहे हो ना तुम? एब्सोल्यूटली। हाँ पीर अहमद साहब, देखो जड़िया जो पंजाब ना अं कहने के सूबेदार इतने लगया जाता, इतने मुख्यमंत्री तो लगया ही नहीं जाता, चाहे वह दरबारा सिंह हो, ज्ञानी जैल सिंह हो, बेअंत सिंह हो, फिर प्रकाश सिंह बादल होवे, हुण कैप्टन अमरिंदर सिंह। तुसीं देखो पंजाब की चाहुंदा, पंजाब चाहुंदा अपनी खुशहाली ते उत्थे हो रही बर्बादी। दो दर्जन नौजवान हर हफ्ते ड्रग दे नाल मर रहे ने। पंजाब दा पानी जिहड़ा है उहदे उपर ढिल्लो साहब ज़्यादा दस सकदे ने कि किस तरीके दे नाल आउण वाले 25 सालां दे विच पंजाब जिहड़ा मारूथल बनेगा, किस तरीके दे नाल पंजाब दे विच भुखमरी पैदा करन वास्ते किसानां नूं रोलिया जा रहा, वो खुदकशियां कर रहे ने, जवानी बर्बाद हो रही है, किसानी बर्बाद हो रही है। तो अजिहे हालातां दे विच कैप्टन अमरिंदर सिंह नूं जिवें प्रोफेसर साहब ने दस्सिया कि फिक्र तां यह होना चाहिए कि पंजाब दे विच क्यों नहीं पंजाब नूं कनेडा बनाउण दी गल हुंदी। इत्थे सुखबीर सिंह बादल ने बड़े वड्डे वड्डे दावे कीते सी। मैं एक गल सिंपल कहां, पंजाब नूं पंजाब ही बना दो तां ज्यादा बेहतर। मैं की कह रहा हां, कोई कनेडा नूं कनेडा कनेडा मैं कनेडा दी आधारन तां दे रहा, कनेडा नूं भज भज के लोग 25-25 लाख रुपए अपनी, जे किसी की 2 किले जमीन है 2 किले वेचण लई तैयार है, जे किसी कोल 10 किले जमीन है 10 किले वेचण लई तैयार है। जो भी मनुख जिथों तक भी पहुँच रखता वो अज कैनेडा दे विच जाना चाहुंदा, जिथे कि बेआबाद जमीन पई हुई है ते खुशहाल जमीन नूं छड्ड के बेआबाद जमीन दे विच जा रहा है, तो तुसीं इत्थों अंदाजा ला सकदे हालात की ने पंजाब दे। ठीक ठीक है। सिंधर सिंह बैंस, कैप्टन अमरिंदर सिंह नूं खालिस्तान कोई याद करवाउंदा जां खालिस्तान कैप्टन अमरिंदर सिंह नूं भुलदा नहीं? नहीं, खालिस्तान दा तां देखो इशू ही नहीं हैगा, खालिस्तान जिहड़ा मतलब यह हैगा कि जो इस वक्त जिवें मोदी साहब का कह रहे हैं बीजेपी नूं सूट कर रहा है वह बोल रहे हैं, खालिस्तान का जिड्डा वड्डा हउआ एक्चुअली खड़ा करना चाहती है जिहड़ी इंटैलीजेंस एजेंसीज है या साडी सरकार है या कैप्टन अमरिंदर सिंह हुण उहदा जो भी बोल रहे हैं, ये एक हउआ खड़ा करना चाहते हैं खालिस्तान का, सिखां दे विरुद्ध एक तरह की लामबंदी है जिहड़ी कीती जा रही है। तुहानूं वी कैप्टन अमरिंदर सिंह सिख विरोधी लगदे आ? मैं तां कह रहा कि उह सारा बीजेपी का एजेंडा लैके बोल रहे हैं, जिहड़ी एक कनेडा दे विच जाओ तुसीं, कैनेडा दे विच सानू किते कोई इदां दा नहीं नज़र आएगा कि उत्थे बहुत बड़ी कोई इंडिया दे खिलाफ मूवमेंट चल रही खालिस्तान दी, उत्थे कोई खालिस्तानी कोई डिस्टर्बेंस कर रहे हैं। उत्थे की है जिहड़े फ्रीडम ऑफ स्पीच है उत्थे भी है, उत्थे कॉन्स्टिट्यूशन च साडे भी है, साडा जिहड़ा कॉन्स्टिट्यूशन च होण दे बावजूद उहनूं कोई मानता नहीं है, किसी भी अरैसट कर लो, कोई बोलदा सरकार दे खिलाफ उहनूं सेडिशन दा केस फाइल कर दो। जदकि कैनेडा दे विच इन ट्रू टर्म्स तुसीं कह सकते हो उत्थे जिहड़ा जी फ्रीडम ऑफ स्पीच हैगी है वह कॉन्स्टिट्यूशन के मुताबिक, कॉन्स्टिट्यूशन तो बाहर जाके खालिस्तान के सपोर्टर भी सिख भी कोई भी है या होर भी कम्यूनिटीज़ है वह तो कुछ नहीं बोलती हैं, और जो बोलते हैं तो उत्थे दे कानून इन्ने सख्त ने चक के डिपोर्ट भी कर देंगे। ठीक तो इस करके इतने हुआ खड़ा करना उत्थे एडा कुछ नहीं है हुआ कनेडा दे विच कि उत्थे खालिस्तान का कोई बहुत बड़ी मूवमेंट चल रही है, उत्थे लोग काम करते कमां कारां तो लोगों को टाइम नहीं मिलता, टैक्स इन्ने सारा दिन काम करके। हाँ ये जरूर है कि उत्थे एक फीलिंग जरूर हैगी है कि पंजाब दे विच या इंडिया दे विच सिखां नूं जिहड़ा इनजस्टिस मिल रहा उहदे करके जिहड़ी एक बेचैनी है, पिछले बार जदों इत्थे आप दी सरकार दा एक वेव चली सी उहदा कारण वी इह सीगा कि एक चेंज चाहुंदे सीगे कि पंजाब दे विच एक चंगी सरकार बणे जिहड़ी कि पंजाब दी हितैषी होवे, इही कारण सी। प्रसन्न जी, सिंदर सिंह बैंस होरां ने गल कही है कि खालिस्तान दा हुआ खड़ा कीता जा रहा है, मेरा सवाल यह हैगा कि कनेडा दी धरती तों जां कनेडा सरकार कोई डबल गेम तां नहीं खेडदी पई? ਨਹੀਂ ਨਹੀਂ ਉਹਨਾਂ ਕੋਲ ਇਹੋ ਜਿਹੀਆਂ, ਕਿਉਂਕਿ ਇਹੋ ਜਿਹੇ ਆਰਟੀਕਲ ਲੱਗਦੇ ਪਏ ਆ ਪੇਪਰਾਂ ਦੇ ਵਿੱਚ, ਮੀਡੀਆ ਦੇ ਵਿੱਚ ਇਹੋ ਜਿਹੇ ਆਰਟੀਕਲ ਆ ਰਹੇ ਆ ਸਰਜੀਤ ਸਿੰਘ ਪਾਉਂਦੀਆਂ ਹੁੰਦੀਆਂ, ਉਹਦੇ 'ਚ ਕੀ ਆ ਇਹ ਦੁੱਖ ਵੀ ਕੈਨੇਡਾ ਵੀ ਡਬਲ ਗੇਮ ਖੇਡਦਾ ਪਿਆ, ਤੁਸੀਂ ਇਸ ਪੈਨਲ ਦੇ ਵਿੱਚ ਕੋਈ ਵੀ ਕੈਨੇਡਾ ਤੇ ਸਵਾਲ ਚੁੱਕਣ ਨੂੰ ਰਾਜੀ ਨਹੀਂ ਹੈਗਾ? ਕਿਉਂ ਨਹੀਂ? ਕਿਊਬੈਕ ਵਾਲਿਆਂ ਨੂੰ ਜਿਹੜੇ ਉੱਥੇ ਫ੍ਰੈਂਚ ਹੈ ਉਹਨਾਂ ਨੂੰ ਕਿਹਾ ਤੁਸੀਂ ਜੇ ਤੁਸੀਂ ਲਾਗੂ ਨਾ ਹੋ ਜਾਓ, ਕੋਈ ਇਹੋ ਜਿਹੀ ਕੋਈ ਗੱਲ ਨਹੀਂ, ਇਸ ਤਰ੍ਹਾਂ ਗਲਾਸਕੋ ਜਿਹੜਾ ਆਪਣਾ ਉੱਪਰ ਯੂਕੇ ਦਾ ਹੈ ਜਿਹੜਾ ਜਿੱਥੇ ਗਲਾਸਕੋ ਸ਼ਹਿਰ ਵੀ ਜਿਹੜੇ ਚਾਹੁੰਦਾ ਆ ਉੱਪਰ, ਤੇ ਉਹਨਾਂ ਨੂੰ ਵੀ ਆ ਪਿੱਛੇ ਜੇ ਰੈਫਰੈਂਡਮ ਕਰਾਓ ਤੇ ਆਪਣਾ ਅਲੱਗ ਆ, ਇਹ ਸਾਡੇ ਕਸ਼ਮੀਰ ਦੇ ਉੱਤੇ ਕਿੰਨੇ ਤਤਪਰ ਹੋ ਜਾਂਦੇ, ਉਹ ਅਸੀਂ ਨਹੀਂ ਕਸ਼ਮੀਰ ਦਾ ਖੂਨ ਵਧਾ ਦਾਂਗੇ ਆ ਕਰ ਦਾਂਗੇ, ਰੋਜ਼ ਤਮਾਸ਼ੇ ਹੁੰਦੇ ਆ, ਕਿੰਨੀ ਆਰਮੀ ਭੇਜ ਕੇ ਇਕੱਲੇ ਇਕੱਲੇ ਬੰਦੇ ਤੇ 10-10 ਆਦਮੀ ਆਰਮੀ ਦੇ ਭੇਜ ਕੇ ਤੁਸੀਂ ਉੱਥੇ ਲੋਕਾਂ ਦਾ ਜੀਣਾ ਦੁੱਭਰ ਕੀਤਾ। ਇੱਥੇ ਸਾਡੇ ਆਜ਼ਾਦੀ ਦਾ, ਆਜ਼ਾਦੀ ਕੀ ਹੁੰਦੀ ਆ, ਫਰੀਡਮ ਆਫ ਸਪੀਚ ਕੀ ਹੁੰਦੀ ਆ, ਜਮਹੂਰੀਅਤ ਦੇ ਐਡੇ ਸਾਰੇ ਕਾਨਸਟੀਟਿਊਸ਼ਨ 'ਚ ਅਸੂਲ ਤੇ ਲਿਖਤੇ, ਕੋਰਟਾਂ ਵੀ ਬਣਾਤੀਆਂ, ਲੋਕਾਂ ਨੂੰ ਫਰੀਡਮ ਕੋਈ ਨਹੀਂ ਹੈਗੀ, ਲੋਕ ਅਜੇ ਵੀ ਸਲੇਵ ਵਾਂਗੂ ਰੱਖੇ ਜਾਂਦੇ ਆ, ਔਰ ਜਿਹੜਾ ਬੋਲਦਾ ਉਹਨੂੰ ਚੱਕ ਕੇ ਅੰਦਰ ਸੁੱਟੋ। ਇੱਕ ਮਿੰਟ,
जिहड़ा तुसीं मुद्दा छेड़िया मुद्दे का असली माने ये है कि देश च घट गिणतियां नूं धमकाओ डराओ कुट्टो ਤਾਂ ਕਿ ਹਿੰਦੂ ਰਾਸ਼ਟਰ ਦਾ ਏਜੰਡਾ ਤੇਜ਼ੀ ਨਾਲ ਕੰਸੋਲੀਡੇਟ ਕਰਕੇ ਦੋ ਵਾਰੀ ਫਾਇਦੇ ਲੈ ਚੁੱਕੇ ਆ। ਕੀ ਲੈਣਾ ਹਿੰਦੂ ਰਾਸ਼ਟਰ ਤੋਂ? ਅਸੀਂ ਕੀ ਲੈਣਾ? ਸਾਡੀ ਵੱਲੋਂ ਨਹੀਂ। ਕੈਪਟਨ ਅਮਰਿੰਦਰ ਸਿੰਘ ਨੇ ਕੀ ਲੈਣਾ? ਨਹੀਂ ਨਹੀਂ, ਉਹਨੂੰ ਯੂਜ਼ ਕੀਤਾ ਜਾਂਦਾ, ਉਹਨੂੰ ਵਰਤ ਰਿਹਾ ਬੜੇ ਤੌਰ ਤੇ। ਤੁਸੀਂ ਜੇ ਖਾਲਿਸਤਾਨ ਦਾ ਇੱਥੇ ਲਾਉਣਗੇ, ਹਿੰਦੂ ਕਹਿਣਗੇ, ਪੰਜਾਬ ਦੇ ਹਿੰਦੂ ਤੇ ਘੱਟੋ ਘੱਟ ਬਾਹਰ ਨੂੰ ਦੇਖਣ ਲੱਗਣਗੇ। ਉਹ ਕਹਿਣਗੇ ਜੀ ਖਾਲਿਸਤਾਨ ਆ ਗਿਆ, ਇਹ ਸਾਡਾ ਲੀਡਰ ਆ। ਕੱਲ ਨੂੰ ਹੋ ਸਕਦਾ ਕੋਈ ਹੋਰ ਵੀ ਵੱਡਾ ਪੋਲੀਟੀਕਲ ਆਪਣੇ ਤੌਰ ਤੇ ਇਹਨਾਂ ਨੂੰ ਅੰਬੈਸਡਰ ਅੰਬੈਸਡਰ ਬਣਾ ਕੇ ਇੱਧਰ ਉੱਧਰ ਭੇਜਣ। ਤੁਸੀਂ ਤਾਂ ਡਿਕਲੇਅਰ ਕਰ ਰਹੇ ਹੋ ਵੀ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦੇ ਨੇਤਾ ਨੇ, ਬੀਜੇਪੀ ਦੇ ਨੇਤਾ? ਉਹ ਸਾਰ ਉਹ ਤੇ ਜੋ ਲੱਗਦਾ ਆ, ਕੈਪਟਨ ਸਾਹਿਬ ਕਹਿੰਦੇ ਕਿ ਮੈਂ ਪੰਜਾਬ ਦਾ ਨੇਤਾ, ਪੰਜਾਬ ਦੀ ਕਾਂਗਰਸ ਦਾ ਨੇਤਾ, ਉਹ ਆਪਣੇ ਆਪ ਨੂੰ ਆਲ ਇੰਡੀਆ ਕਾਂਗਰਸ ਨਾਲ ਕੋਈ ਬਹੁਤਾ ਮੰਨਦੇ ਹੀ ਨਹੀਂ, ਨਾ ਇਹਨਾਂ ਦੀ ਕੋਈ ਬਹੁਤੀ ਚੱਲਦੀ ਹੈ, ਜੱਗ ਜਾ ਰਿਹਾ ਹੈਗਾ। ਇਸ ਕਰਕੇ ਮੈਨੂੰ ਤਾਂ ਲੱਗਦਾ ਆ ਕੈਪਟਨ ਦੇ ਉੱਤੇ ਮੋਦੀ ਜੀ ਦੀ ਜ਼ਿਆਦਾ ਚੱਲਦੀ ਹੈ, ਰਾਹੁਲ ਦੀ ਘੱਟ ਚੱਲਦੀ। ਠੀਕ ਹੈ, ਅਮਰਿੰਦਰ ਸਿੰਘ ਧਾਰਨੀ, ਬਹੁਤ ਸੰਜੀਦਾ ਸਵਾਲ ਹੈ, ਸੰਜੀਦਾ ਜਵਾਬ ਚਾਹੀਦਾ ਮੈਂ ਤੁਹਾਡੇ ਤੋਂ। ਧਾਰਨੀ ਸਾਹਿਬ, ਪੰਜਾਬ ਦੇ ਵਿੱਚ ਕੋਈ ਖਤਰਾ ਹੈ ਇਸ ਵਕਤ? ਦੇਖੋ, ਪੰਜਾਬ ਦੇ ਵਿੱਚ ਕੋਈ ਖਤਰਾ ਨਹੀਂ ਹੈਗਾ, ਕੋਈ ਖਤਰਾ ਨਹੀਂ ਹੈਗਾ। ਕੈਨੇਡਾ ਦੀ ਧਰਤੀ ਤੋਂ, ਟੋਰਾਂਟੋ ਤੋਂ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਗਤੀਵਿਧੀਆਂ ਤਾਂ ਨਹੀਂ ਕੀਤੀਆਂ ਜਿਸ ਨਾਲ ਪੰਜਾਬ ਨੂੰ ਖਤਰਾ? ਬਿਲਕੁਲ ਕੋਈ ਐਸੀ ਗੱਲ ਨਹੀਂ ਹੈਗੀ। ਦੇਖੋ, ਕੈਨੇਡਾ ਬਾਰੇ ਮੈਂ ਪਰਸਨਲੀ ਵੀ ਬਹੁਤ ਸਾਰਾ ਕੈਨੇਡਾ ਦੇ ਵਿੱਚ ਘੁੰਮਿਆ ਹੈਗਾ, ਜਿਵੇਂ ਇਹਨਾਂ ਨੇ ਗੱਲ ਕਿਊਬਿਕ ਦੀ ਗੱਲ ਕੀਤੀ ਹੈਗੀ ਆ, ਉੱਥੇ ਮੈਂ ਆਪ ਘੁੰਮ ਕੇ ਦੇਖਿਆ, ਅੱਜ ਵੀ ਉੱਥੇ ਲੋਕ ਜਿਹੜੇ ਹੈਗੇ ਆ ਫ੍ਰੈਂਚ ਬੋਲਦੇ ਹੈਗੇ ਆ। ਉਹ ਬਿਲਕੁਲ ਆਪਣਾ ਕਲਚਰ, ਆਪਣਾ ਕੁਛ ਨਹੀਂ ਛੱਡਣਾ ਚਾਹੁੰਦੇ ਹੈਗੇ। ਕੈਨੇਡਾ ਬਾਰੇ ਸਾਰੀ ਦੁਨੀਆ ਜਾਣਦੀ ਹੈਗੀ, ਨਹੀਂ ਤਾਰੇ ਸਾਹਿਬ ਮੈਨੂੰ ਇੱਥੋਂ ਦਾ ਜਵਾਬ ਦੇ ਦਿਓ, ਕੈਨੇਡਾ ਨਾਲ ਚੱਲ ਜਾਇਆ ਕਰੋ। ਤਾਰੇ ਸਾਹਿਬ ਮੈਨੂੰ ਇੱਥੋਂ ਸਵਾਲ ਦਾ ਜਵਾਬ ਦੇ ਦਿਓ। ਹਾਂਜੀ, ਮੋਦੀ ਸਾਹਿਬ ਪੰਜਾਬ ਦੇ ਵਿੱਚ ਕੋਈ ਖਤਰਾ ਮਹਿਸੂਸ ਕਰਦੇ ਜਿਵੇਂ ਕੈਪਟਨ ਅਮਰਿੰਦਰ ਸਿੰਘ ਨੂੰ ਲੱਗਦਾ? ਦੇਖੋ, ਮੋਦੀ ਨੂੰ ਤਾਂ ਤੁਸੀਂ ਨਾਲ ਜੋੜ ਰਹੇ ਹੋ। ਨਹੀਂ, ਕੈਪਟਨ ਅਮਰਿੰਦਰ ਸਿੰਘ ਨੇ ਸਵਾਲ ਕੀਤਾ ਹੈ, ਤਾਰੇ ਸਾਹਿਬ ਕੈਪਟਨ ਸਾਹਿਬ ਦਾ ਮੋਦੀ ਦੇ ਨਾਲ ਹੱਸ ਕੇ ਜਵਾਬ ਨਾ ਡਾਲੋ, ਹੱਸ ਕੇ ਜਵਾਬ ਨਾ ਡਾਲੋ, ਮੇਰੀ ਗੱਲ ਸੁਣੋ। ਜੇ ਮੋਦੀ ਸਾਹਿਬ ਨੂੰ ਕੋਈ ਖਤਰਾ ਲੱਗਦਾ ਪੰਜਾਬ ਦੇ, ਨਹੀਂ ਸਿੰਪਲ ਜਵਾਬ ਦਿਓ ਤੁਸੀਂ ਭਾਈ ਵੱਲ ਉਹਨਾਂ ਦੇ। ਜੇ ਮੋਦੀ ਸਾਹਿਬ ਨੂੰ ਕੋਈ ਖਤਰਾ ਲੱਗੂਗਾ ਤਾਂ ਮੋਦੀ ਸਾਹਿਬ ਖੁਦ ਚਲੋ ਇੱਕ ਸਵਾਲ ਦਾ ਹੋਰ ਜਵਾਬ ਦਿਓ ਤਾਰੇ ਸਾਹਿਬ। ਕੈਪਟਨ ਅਮਰਿੰਦਰ ਸਿੰਘ ਦੇ ਸਵਾਲ ਦਾ ਜਵਾਬ ਮੋਦੀ ਸਾਹਿਬ ਅਗੇਂਸਟ ਕਿਉਂ ਨਹੀਂ ਦੇ ਰਹੇ? ਫਿਰ ਜਵਾਬ ਕਿਉਂ ਨਹੀਂ ਦੇ ਰਹੇ? ਦੇਣਾ ਚਾਹੀਦਾ ਭਾਈ, ਤੁਸੀਂ ਗਲਤ ਕਹਿ ਰਹੇ ਹੋ। ਨਹੀਂ ਨਹੀਂ, ਦੇਣਾ ਚਾਹੀਦਾ ਹੈ। ਗ੍ਰਹਿ ਮੰਤਰੀ ਕਿਉਂ ਨਹੀਂ ਜਵਾਬ ਦੇ ਰਹੇ? ਬਿਲਕੁਲ ਉਹਨਾਂ ਨੂੰ ਦੇਣਾ ਚਾਹੀਦਾ ਹੈਗਾ, ਪਰ ਜਿਹੜੇ ਇਸ ਤਰ੍ਹਾਂ ਦੇ 2017 ਦੀ ਅਸੈਂਬਲੀ ਇਲੈਕਸ਼ਨਾਂ 'ਚ ਬੀਜੇਪੀ ਨੇ, ਅਕਾਲੀਆਂ ਨੇ ਔਰ ਕਾਂਗਰਸ ਨੇ, ਤਿੰਨਾਂ ਨੇ ਰਲ ਕੇ ਖਾਲਿਸਤਾਨ ਦਾ ਹੂਆ ਖੜਾ ਕਰਕੇ ਇਲੈਕਸ਼ਨ ਜਿੱਤੀ ਹੈ। ਠੀਕ ਹੈ ਨਾ? ਤੋ ਕੀ ਸੀਗਾ ਪੋਲਰਾਈਜੇਸ਼ਨ ਸੀ? ਸੋ ਇਹ ਸਿਸਟਮ ਕਹਿ ਰਹੇ ਬਿਲਕੁਲ, ਕਹਿੰਦੇ ਹਾਂ ਠੀਕ ਹੈ। ਤਾਰੇ ਸਾਹਿਬ ਸਹਿਮਤ ਹੋ? ਕਹਿੰਦੇ ਸਾਹਿਬ ਦੀ ਗੱਲ ਤੁਸੀਂ ਆਪ ਕਿਹਾ ਬਿਲਕੁਲ, ਮੈਂ ਤਾਂ ਰਿਕਾਰਡ 'ਚ ਹੈ ਜੀ, ਮੈਂ ਨਹੀਂ ਕੁਝ ਕਹਿ ਰਿਹਾ, ਰਿਕਾਰਡ 'ਚ ਫਿਰ ਕੀ ਹੋ ਗਿਆ? ਰਿਕਾਰਡ ਦੇ ਵਿੱਚ ਚੱਲੇ, ਤੁਸੀਂ ਸਹਿਮਤ ਹੋ ਨਾ? ਬੈਂਸ ਸਾਹਿਬ ਨੇ ਜਿਹੜੀ ਗੱਲ ਕਹੀ ਮੈਂ ਜਿਹੜੀ ਗੱਲ ਵੀ, ਤੁਸੀਂ ਲੋਕਾਂ ਨੇ ਖਾਲਿਸਤਾਨ ਦਾ ਹੂਆ ਖੜਾ ਕੀਤਾ ਪੰਜਾਬ ਦੇ ਵਿੱਚ? ਬਿਲਕੁਲ ਨਹੀਂ, ਅਸੀਂ ਕੋਈ ਹਾਊਆ ਖੜਾ ਨਹੀਂ ਕੀਤਾ, ਬਾਕੀ ਦੇ ਕਰਦੇ ਆ ਜੀ ਸਦ ਕੇ ਕਰੀ ਜਾਂ ਸਾਡਾ ਬੀਜੇਪੀ ਨੇ ਕੀਤਾ, ਬੀਜੇਪੀ ਕਰਦੀ ਹੈ ਜਾਂ ਨਹੀਂ ਕਰਦੀ ਸਾਡਾ ਕੋਈ ਤਲਕ ਨਹੀਂ ਹੈਗਾ ਇਹਦੇ ਨਾਲ। ਆਪ ਨਹੀਂ ਦਿੰਦੇ ਤਾਰਨ ਸਾਹਿਬ, ਪਤਾ ਨਹੀਂ ਕਿਉਂ ਨਹੀਂ ਜਵਾਬ ਦਿੰਦੇ, ਕਹਿੰਦੇ ਮੈਨੂੰ ਸਵਾਲ ਨਹੀਂ ਪਸੰਦ ਹੈਗਾ। ਬਿਲਕੁਲ, ਦੇਖੋ ਤੁਸੀਂ ਗੱਲ ਇਹ ਹੈਗਾ, ਤੁਸੀਂ ਆਪਣਾ ਕੁਐਸਚਨ ਵੇ ਤੋਂ ਆਨਸਰ ਦੋ। ਨਹੀਂ ਨਹੀਂ, ਬੈਂਸ ਸਾਹਿਬ ਨੇ ਸਵਾਲ ਕਿਹਾ, ਤੁਸੀਂ ਕਿਹਾ ਬਿਲਕੁਲ। ਦੇਖੋ ਗੱਲ ਇਹ ਹੈਗੀ ਹੈ ਕਿ ਹਰ ਬੰਦੇ ਦੀ ਜਿਹੜੀ ਹੈਗੀ ਆਪਣੀ ਇਲੈਕਸ਼ਨ ਜਿਹੜਾ ਹੈਗਾ ਸਿਸਟਮ ਹੁੰਦਾ, ਆਪਣਾ ਚਾਲ ਹੁੰਦੀ ਆ, ਆਪਣਾ ਤਰੀਕਾ ਹੁੰਦਾ, ਕੋਈ ਕੁਛ ਕੀ ਕਰਦਾ ਕੀ ਨਹੀਂ ਕਰਦਾ ਹੈਗਾ। ਪਰ ਸ਼੍ਰੋਮਣੀ ਅਕਾਲੀ ਦਲ ਕਦੇ ਵੀ ਜਿਹੜਾ ਹੈਗਾ ਖਾਲਿਸਤਾਨ ਦੇ ਹੱਕ ਦੇ ਵਿੱਚ, ਪੱਖ ਦੇ ਵਿੱਚ ਬਿਲਕੁਲ ਨਹੀਂ ਹੈਗਾ। ਪਰ ਜਿੱਥੋਂ ਤੱਕ ਜਿਹੜੀ ਤੁਸੀਂ ਇਹਨਾਂ ਦੀ ਗੱਲ ਕਰ ਰਹੇ ਹੈਗੇ ਆ, ਮੈਂ ਤਾਂ ਇਹ ਗੱਲ ਦਾ ਪਹਿਲੇ ਨੰਬਰ 'ਤੇ ਮੇਰਾ ਕੁਐਸਚਨ ਹੈਗਾ ਕਿ ਅੱਜ ਦਾ ਜਿਹੜਾ ਬਿਆਨ ਆਉਣਾ, ਜਾਂ ਤਾਂ ਇਹਦੇ ਪਿੱਛੇ ਤੇ ਕੋਈ ਹਿਸਟਰੀ ਦੱਸ ਦਿਓ ਮੈਨੂੰ ਵੀ 4 ਦਿਨ 5 ਦਿਨ 10 ਦਿਨ ਪਹਿਲਾਂ ਕੋਈ ਘਟਨਾ ਹੋਈ ਹੋਵੇ ਜਾਂ ਹੁਣ ਹੋਈ ਹੋਵੇ ਜਿਹਦੇ ਕਰਕੇ ਇਸ ਬਿਆਨ ਨੂੰ ਆਉਣਾ ਚਾਹੀਦਾ ਸੀ ਚੰਗੀ ਤਰ੍ਹਾਂ। ਡਾਟੇਲੋ ਨੇ ਦੱਸਿਆ ਤਾਂ ਹੈ ਵੀ ਕਿਉਂ ਬਿਆਨ ਆਇਆ, ਨਹੀਂ ਹੁਣ ਦੁਹਰਾਉਣਾ ਚਾਹੀਦਾ ਦਰਾ ਦੋ ਡਾਟੇਲੋ, ਫਿਰ ਦੁਹਰਾ ਦੋ ਵੀ ਕੈਪਟਨ ਅਮਰਿੰਦਰ ਦਾ ਬਿਆਨ ਕਿਉਂ ਆਇਆ। ਦੇਖੋ, ਮੈਂ ਉਸ ਨੂੰ ਦੁਹਰਾਉਣ ਦੀ ਬਜਾਏ ਗੱਲ ਦੱਸਣੀ ਚਾਹੁੰਦਾ। ਮੈਕਿਆਵੇਲੀ ਦੀ ਕਿਤਾਬ ਹੈ ਦੀ ਪ੍ਰਿੰਸ, ਉਸ ਨੇ ਬੜੀ ਇੰਟਰਸਟਿੰਗ ਗੱਲ ਕਹੀ ਆ ਕਿ ਆਕੂਪਾਈਡ ਏਰੀਆਜ਼ ਦੇ ਵਿੱਚ ਤੁਸੀਂ ਸਟੂਜਿਸ ਦੇ ਥਰੂ ਰੂਲ ਕਰੋ। ਪ੍ਰਿੰਸ ਨੂੰ ਪ੍ਰਿੰਸ ਐਡਵਾਈਸ ਦੇ ਰਿਹਾ। ਤੋ ਆ ਜਿਹੜਾ ਪੰਜਾਬ ਆ, ਜੰਮੂ ਕਸ਼ਮੀਰ ਆ ਜਾਂ ਹੋਰ ਦੂਸਰੇ ਇਸ ਕਿਸਮ ਦੇ ਏਰੀਆਜ਼ ਆ, ਉੱਥੇ ਸਟੂਜਿਸ ਹੀ ਆ, ਉੱਥੇ ਉਹਨਾਂ ਦੇ ਲੋਕਾਂ ਦੇ ਸਿੱਧੇ ਨੁਮਾਇੰਦੇ ਨਹੀਂ ਰਾਜ ਕਰ ਰਹੇ। ਤੋ ਜਿਹੜਾ ਅਮਰਿੰਦਰ ਸਿੰਘ ਆ, ਉਸ ਨੂੰ ਇੱਕ ਐਡਵਾਂਟੇਜ ਆ ਕਿ ਬਾਦਲ ਪਾਰਟੀ ਜਿਹੜੀ ਆ ਉਹ ਡਿਸਕ੍ਰੈਡਿਟ ਹੋ ਚੁੱਕੀ ਹੈ, ਬਿਲਕੁਲ ਉਸ ਦੀ ਫੋਲੋਇੰਗ ਨਹੀਂ। ਉਹ ਤਾਂ ਇਸ ਜਿਹੜੀ ਇਲੈਕਸ਼ਨ ਆ ਉਸਨੇ ਵੀ ਕਲੀਅਰ ਕਰਤਾ, ਜਿਹੜੇ ਦੋ ਹਸਬੈਂਡ ਵਾਈਫ ਜਿੱਤੇ ਆ ਉਹ ਵੀ ਹਿੰਦੂਆਂ ਦੀ ਵੋਟ ਨਾਲ ਜਿੱਤੇ ਆ। ਦਿਸ ਇਜ਼ ਏ ਕਲੀਅਰ ਇੰਡੀਕੇਸ਼ਨ ਵੈਦਰ ਯੂ ਐਕਸੈਪਟ ਇਟ ਔਰ ਯੂ ਰਿਜੈਕਟ ਇਟ। ਲੇਕਿਨ ਹੁਣ ਉਹਨਾਂ ਨੂੰ ਇੱਕ ਸਿੱਖ ਚਾਹੀਦਾ ਜਿਹੜਾ ਇਸ ਕਿਸਮ ਦੀ ਗੱਲ ਕਰੇ ਜਿਹੜੇ ਮੋਦੀ ਸਾਹਿਬ ਚਾਹੁੰਦੇ ਆ। ਜਦੋਂ ਮੋਦੀ ਸਾਹਿਬ ਆਪਣੇ ਮੁੱਖੋਂ ਇਹ ਗੱਲ ਕਰਨਗੇ ਜਾਂ ਅਮਿਤ ਸ਼ਾਹ ਕਰੇਗਾ ਜਾਂ ਕੋਈ ਹੋਰ ਕਰੇਗਾ, ਉਸ ਦਾ ਹੋਰ ਕਿਸਮ ਦਾ ਰਿਐਕਸ਼ਨ ਹੋ ਗਿਆ ਸਿੱਖ ਕਮਿਊਨਿਟੀ ਦੇ ਵਿੱਚ। ਉਹਨਾਂ ਨੂੰ ਇੱਕ ਸਿੱਖ ਸਰੂਪ ਦੇ ਵਿੱਚ ਬੰਦਾ ਚਾਹੀਦਾ ਸੀ। ਬਾਦਲ ਡਿਸਕ੍ਰੈਡਿਟ ਹੋ ਚੁੱਕਿਆ, ਹੁਣ ਅਮਰਿੰਦਰ ਨੂੰ ਉਹ, ਕਿਉਂਕਿ ਉਹ ਮਜ਼ਬੂਤ
ਉਸ ਦੇ ਉੱਤੇ ਇਸ ਕਿਸਮ ਦੇ ਬੜੇ ਉਹਦੇ ਪਰਿਵਾਰ ਦੇ ਉੱਤੇ ਚਾਰਜਸ ਆ। ਹਾਂਜੀ ਸੁਣਤਲ ਸੁਣਤਲ ਮੈਂ ਤਾਂ ਮੰਨੇ ਨਾ ਮੰਨੇ ਦਿਸ ਇਜ਼ ਅ ਰਿਐਲਿਟੀ। ਕਿਸ ਗੱਲ ਤੇ ਨਹੀਂ ਜੀ ਮੰਨਦਾ ਵੀ ਪੰਜਾਬ ਵਿੱਚ ਕੋਈ ਖਤਰਾ ਹੈਗਾ? ਤੁਸੀਂ ਅਗਰ ਕਹਿੰਦੇ ਮੈਂ ਤਾਂ ਆਪ ਕਹਿੰਦਾ ਬਿਲਕੁਲ ਤੁਸੀਂ ਦੱਸ ਦਿਓ ਵੀ ਅੱਜ ਪੰਜਾਬ ਕੀ ਕਰ ਰਿਹਾ ਹੈ। ਸੁਖਵੀਰ ਬਾਦਲ ਵੀ ਇੱਕ ਸਟੇਜ ਦੇ ਉੱਤੇ ਖਾਲਿਸਤਾਨ ਦੇ ਵੱਲੋਂ ਸਟੇਟਮੈਂਟ ਦਿੰਦਾ ਰਿਹਾ ਪਰ ਉਹਦਾ ਨੁਕਸਾਨ ਪਾਰਟੀ ਨੂੰ ਉਠਾਉਣਾ ਪਿਆ। ਹੁਣ ਅੱਜ ਕੱਲ ਦੇਖੋ ਹੁਣ ਇਸ ਦੇ ਉੱਤੇ ਕੋਈ ਰਿਐਕਸ਼ਨ ਨਹੀਂ ਦਿੱਤਾ, ਹੁਣ ਬੋਲਦੇ ਨਹੀਂ ਸਕਦੇ। ਸ਼੍ਰੋਮਣੀ ਅਕਾਲੀ ਦਲ ਜਿਹੜੇ ਮੁੱਦਿਆਂ ਤੇ ਰਿਐਕਸ਼ਨ ਨਹੀਂ ਕਰੂਗਾ, ਸ਼੍ਰੋਮਣੀ ਅਕਾਲੀ ਦਲ ਟਕਸਾਲੀ ਨੇ ਕਿਹਾ ਸੀ ਅਸੀਂ ਰਿਐਕਟ ਕਰਾਂਗੇ, ਤੁਸੀਂ ਵੀ ਰਿਐਕਟ ਕੀਤਾ। ਕੀ ਰਿਐਕਟ ਕਰੀਏ ਦੱਸੋ, ਇਹ ਤੇ ਰਿਐਕਟ ਕਰਨ ਵਾਲੀ ਕੋਈ ਗੱਲ ਨਹੀਂ। ਕੈਪਟਨ ਸਿੰਘ ਦੇ ਬਿਆਨ ਤੇ ਕਿਉਂ ਨਹੀਂ ਰਿਐਕਟ ਕੀਤਾ ਤੁਸੀਂ? ਦੇਖੋ ਕੈਪਟਨ ਅਮਰਿੰਦਰ ਸਿੰਘ ਦੇ ਬਿਆਨ ਦੇ ਉੱਤੇ ਰਿਐਕਟ ਹੋਣਾ ਇੱਥੇ ਤੁਹਾਡੇ ਇਸ ਫਾਰਮ ਦੇ ਉੱਤੇ ਬੈਠ ਕੇ ਤਾਂ ਕਰ ਰਹੇ ਹਾਂ। ਅਸੀਂ ਤਾਂ ਵੇਟ ਕਰਦੇ ਰਹੇ ਕੋਈ ਬੋਲੂਗਾ ਤਾਂ ਡਿਬੇਟ ਕਰੀਏ। ਕੋਈ ਬੋਲਿਆ ਹੀ ਨਹੀਂ। ਗਲੋਬਲ ਵਾਈਜ ਅੱਜ ਕੱਲ ਕਿਸੇ ਇੱਕ ਚੈਨਲ ਦੇ ਉੱਤੇ ਗੱਲ ਕਰ ਲਓ ਤੇ ਉਹ ਮੈਂ ਪਾਰਟੀ ਦੇ ਬੁਲਾਰੇ ਵਜੋਂ ਗੱਲ ਕਰ ਰਿਹਾ। ਚਲੋ ਮੈਂ ਇਹ ਗੱਲ ਕਹਿ ਰਿਹਾ ਕਿ ਜਿਹੜਾ ਪੰਜਾਬ ਏ, ਜਿਸ ਪੰਜਾਬ ਦਾ ਸਾਨੂੰ ਸਾਰਿਆਂ ਨੂੰ ਫਿਕਰ ਹੋਣਾ ਚਾਹੀਦਾ, ਇੱਥੇ ਸਾਰੇ ਹੀ ਸਿੱਖ ਭਾਈਚਾਰੇ ਨਾਲ ਪੰਜਾਬੀ ਬੈਠੇ ਆ, ਘੱਟੋ ਘੱਟ ਸਾਨੂੰ ਸਾਰਿਆਂ ਨੂੰ ਇੱਕ ਮਤ ਹੋਣਾ ਪਵੇਗਾ ਕਿ ਇਸ ਬਿਆਨ ਨੂੰ ਸਖਤੀ ਨਾਲ ਕੰਡੈਮ ਕਰਨਾ ਪਵੇਗਾ, ਕੀਤਾ ਸਾਰਿਆਂ ਨੇ। ਮੈਂ ਮੇਨ ਗੱਲ ਇਹ ਕਹਿਣੀ ਚਾਹੁੰਦਾ ਕਿ ਗੰਦੀ ਰਾਜਨੀਤੀ ਜਿਹੜੀ ਹੋ ਰਹੀ ਹੈ ਪਿਛਲੇ ਲੰਮੇ ਸਮੇਂ ਤੋਂ ਉਹ ਬੰਦ ਹੋਣੀ ਚਾਹੀਦੀ ਹੈ। ਜਿੱਥੋਂ ਤੱਕ ਧਾਰਨੀ ਸਾਹਿਬ ਕਹਿ ਰਹੇ ਨੇ, ਦੇਖੋ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਮਤਿਆਂ ਦੇ ਵਿੱਚ ਆਜ਼ਾਦ ਸਿੱਖ ਰਾਜ ਦੀ ਗੱਲ ਕਰਦੀ ਰਹੀ ਹੈ ਔਰ ਪੰਥਕ ਮੁੱਦਿਆਂ ਦੇ ਉੱਤੇ ਹੀ ਉਹਨਾਂ ਨੇ ਹੁਣ ਤੱਕ ਰਾਜ ਕੀਤਾ। 17 ਸਾਲ ਪ੍ਰਕਾਸ਼ ਸਿੰਘ ਬਾਦਲ ਦਾ, 19 ਸਾਲ ਰਾਜ ਰਿਹਾ ਹੈ ਪੰਜਾਬ ਦੀ ਧਰਤੀ ਦੇ ਉੱਤੇ। ਉਹ ਦੱਸੋ ਕਿ ਉਹਨਾਂ ਦਾ ਆਪਣਾ ਕੀ ਵਜੂਦ ਸੀ? ਉਹ ਇਹੋ ਹੀ ਸੀ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਨੂੰ ਇਸਤੇਮਾਲ ਕਰਕੇ, ਕਦੀ ਕਦੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਜੀ, ਕਦੀ ਇੰਦਰਾ ਗਾਂਧੀ ਨਿਆਂ ਕਰਤਾ, ਕਦੀ ਫਲਾਣੇ ਨੇ ਕਰਤਾ। ਪੀਰ ਮਜ਼ਹਬ ਦੇ ਇੱਕ ਸਵਾਲ ਤੁਹਾਨੂੰ ਜ਼ਰੂਰ ਕਰਨਾ ਚਾਹੂੰਗਾ, ਖਾਲਿਸਤਾਨ ਤੁਹਾਨੂੰ ਵੀ ਇਹ ਸਿਰਫ ਹੋਊਗਾ ਲੱਗਦਾ? ਸਾਨੂੰ ਤਾਂ ਕੋਈ ਔਗਾ ਨਹੀਂ ਲੱਗਦਾ। ਖਾਲਿਸਤਾਨ ਮੁੱਦਾ ਹੈ, ਦੇਖੋ ਮੇਰੀ ਗੱਲ ਕਰਦਾ, ਤੁਸੀਂ ਮੈਨੂੰ ਖਾਲਿਸਤਾਨ ਦਾ ਮੁੱਦਾ ਐਗਜ਼ਿਸਟ ਕਰਦਾ? ਤੁਸੀਂ ਮੈਨੂੰ ਇਹ ਦੱਸੋ ਕਿ ਪੰਜਾਬ ਦੀ ਧਰਤੀ ਦੇ ਉੱਤੇ ਜਿਸ ਤਰੀਕੇ ਦੇ ਨਾਲ ਅੱਜ ਨਾਦਰਸ਼ਾਹੀ ਕਾਰਜ ਹੋ ਰਹੇ ਨੇ, ਜਾਂ ਜਿਸ ਤਰੀਕੇ ਨਾਲ ਢਿੱਲੋਂ ਸਾਹਿਬ ਨੇ ਕਿਹਾ ਹੈ ਕਿ ਬਹੁ ਗਿਣਤੀ ਨੂੰ ਖੁਸ਼ ਕਰਨ ਵਾਸਤੇ ਘੱਟ ਗਿਣਤੀਆਂ, ਸ਼੍ਰੋਮਣੀ ਅਕਾਲੀ ਦਲ ਟਕਸਾਲੀ ਖਾਲਿਸਤਾਨੀ ਹਮਾਇਤੀ ਹੈ? ਇਹ ਤਾਂ ਸਾਡਾ ਪ੍ਰਧਾਨ ਦੱਸੇਗਾ, ਮੈਂ ਥੋੜ੍ਹਾ ਵਾਪਸ ਆਊਂਗਾ। ਖਾਲਿਸਤਾਨ ਤੇ ਬਿਆਨ ਦੇਖ ਕੇ ਕੈਪਟਨ ਪੰਜਾਬ ਦੀ ਕਿਹੜੀ ਫਿਕਰ ਦੂਰ ਕਰਦੇ? ਇਹ ਸਵਾਲ ਬੜਾ ਮਹੱਤਵਪੂਰਨ ਹੈ। ਇਸੇ ਸਵਾਲ 'ਤੇ ਅਸੀਂ ਡਿਬੇਟ ਸ਼ੁਰੂ ਕੀਤੀ ਸੀ, ਬ੍ਰੇਕ ਤੋਂ ਵਾਪਸ ਆ ਕੇ ਇਸ ਸਵਾਲ 'ਤੇ ਕੋਨਸਟ੍ਰੇਟ ਕਰਾਂ। ਅਸੀਂ ਸਵਾਲ ਇੱਕੋ ਪੁੱਛ ਰਹੇ ਹਾਂ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਖਾਲਿਸਤਾਨ ਤੇ ਬਿਆਨ ਜਾਰੀ ਕਰ ਕੈਪਟਨ ਪੰਜਾਬ ਦੀ ਕਿਹੜੀ ਫਿਕਰ ਦੂਰ ਕਰਦੇ ਨੇ? ਰਸਮਜੀਤ ਸਿੰਘ, ਇੱਕ ਕੈਪਟਨ ਅਮਰਿੰਦਰ ਸਿੰਘ ਨੇ ਗੱਲ ਕਹੀ ਹੈ ਕਿ ਭਾਰਤ ਕੈਨੇਡਾ ਪ੍ਰਤੀ ਬਹੁਤ ਜ਼ਿਆਦਾ ਨਰਮ ਹੈ, ਅਤੇ ਉਸ ਭਾਰਤ ਕੈਨੇਡਾ ਪ੍ਰਤੀ ਬਹੁਤ ਜ਼ਿਆਦਾ ਨਰਮ ਹੈ, ਉਸ ਵਿਰੁੱਧ ਸਖਤ ਕਦਮ ਚੁੱਕੇ ਜਾਣ ਦੀ ਜ਼ਰੂਰਤ ਹੈ। ਭਾਰਤ ਕੈਨੇਡਾ ਪ੍ਰਤੀ ਨਰਮ ਹੈ ਜਾਂ ਪੰਜਾਬੀ ਨਰਮ ਹੈ ਜਾਂ ਕੈਨੇਡਾ ਨੇ ਪੰਜਾਬੀ ਨਾਲ ਨਰਮਾਈ ਵਰਤੀ ਹੈ, ਕਿਹੜੇ ਕਿਹੜੇ ਹਿੱਸੇ ਨਾਲ ਖੜਦੇ ਹੋ? ਬਿਲਕੁਲ, ਮੈਂ ਤਾਂ ਦੇਖੋ ਉਹ ਤਾਂ ਮੇਰਾ ਖਿਆਲ ਸਾਡੇ ਨਾਲ ਨਰਮ ਹੈਗੀ ਹੈ, ਤਾਂ ਹੀ ਇੰਨੇ ਬੱਚਿਆਂ ਨੂੰ ਉੱਥੇ ਐਕਸੈਪਟ ਕਰ ਰਹੇ ਆ। ਸਾਡੀਆਂ ਬਥੇਰੀਆਂ ਫੀਸਾਂ ਜਿਹੜੀਆਂ 27,000 ਕਰੋੜ ਰੁਪਈਆ ਸਾਡਾ ਉੱਥੇ ਉਹਨਾਂ ਦੇ ਉੱਥੇ ਚਲਾ ਗਿਆ, ਉਹ ਸਾਡੇ ਪੰਜਾਬ ਦੇ ਵਿੱਚ ਲੱਗਾ ਹੁੰਦਾ ਤੇ ਉਹ ਤਾਂ ਨਹੀਂ ਕੈਪਟਨ ਅਮਰਿੰਦਰ ਸਿੰਘ ਨੂੰ ਦੁੱਖ ਵੀ ਇੰਨਾ ਪੈਸਾ ਚਲਾ ਗਿਆ? ਨਹੀਂ ਨਹੀਂ, ਇਹਨਾਂ ਦਾ ਦੁੱਖ ਹੋ ਰਿਹਾ, ਇਹਨਾਂ ਨੇ ਆ ਕਿ ਦੇਖੋ ਦਿੱਲੀ ਵਾਲਿਆਂ ਦਾ, ਇਹ ਦਿੱਲੀ ਵਾਲਿਆਂ ਦੇ ਦੁੱਖ ਦੇ ਵਿੱਚ ਜਿਹੜੀ ਉਹਨਾਂ ਦੀ ਚਿੰਤਾ, ਉਹਦੇ 'ਚ ਇਹ ਸਟੂਜ ਕਹੋ ਜਾਂ ਕੁਛ ਕਹੋ, ਉਹਨਾਂ ਦੇ ਇਹ ਭਾਈਵਾਲ ਬਣ ਗਏ ਆ। ਪੰਜਾਬੀਆਂ ਨੂੰ ਪਹਿਲਾਂ ਤਾਂ ਇੱਥੇ ਕੁੱਟਿਆ ਮਾਰਿਆ ਜਾ ਰਿਹਾ, ਹਰ ਕਿਸਮ ਦੀ ਤਬਾਹੀ ਹੈ, ਤ੍ਰਾਸ ਦੀ ਹੈਗੀ ਆ। ਤੁਸੀਂ ਜਿਹੜੀ ਸਾਡਾ ਐਜੂਕੇਸ਼ਨ ਸਿਸਟਮ ਤਬਾਹ ਕੀਤਾ, ਹਰ ਕਿਸਮ ਦੀ ਤਬਾਹੀ ਆ, ਮਾਫੀਆ, ਹਰ ਕਿਸਮ ਦਾ ਮਾਫੀਆ। ਜਦੋਂ ਇੱਥੋਂ ਲੋਕ ਭੱਜ ਕੇ ਬਾਹਰ ਜਾਣ ਦੀ ਕੋਸ਼ਿਸ਼ ਕਰ ਰਹੇ ਆ, ਤਾਂ ਤੁਸੀਂ ਉਹਨਾਂ ਦੇ ਉੱਤੇ ਉਹਨਾਂ ਦੇ ਉਹ ਰਸਤੇ ਵੀ ਰੋਕਣੇ ਚਾਹੁੰਦੇ ਆ? ਇਹੋ ਜਿਹੀਆਂ ਜਿਹੜੀਆਂ ਸਟੇਟਮੈਂਟਾਂ ਜਿਸ ਤਰ੍ਹਾਂ ਤੁਸੀਂ ਪੜ੍ਹ ਰਹੇ, ਉਹਨਾਂ ਦੇ ਇਹ ਵੀ ਕਹਿਤਾ ਕਿ ਯੂਨਾਈਟਿਡ ਨੇਸ਼ਨ ਨੂੰ ਵੀ ਅਸੀਂ ਇਸਤੇਮਾਲ ਕਰਾਂਗੇ, ਉਹਨਾਂ ਨੂੰ ਇਸ ਗੱਲ ਦੀ ਸੈਂਕਸ਼ਨ ਲਈ ਉੱਥੇ ਐਕਟੀਵਿਟੀਜ਼ ਜਿਹੜੀਆਂ ਨਹੀਂ ਰੋਕੀਆਂ ਗਈਆਂ। ਤੁਹਾਨੂੰ ਕਿਹਨੇ ਇਸ ਗੱਲ ਲਈ ਆਥੋਰਾਈਜ਼ ਕੀਤਾ ਕਿ ਤੁਸੀਂ ਯੂਨਾਈਟਿਡ ਨੇਸ਼ਨ ਸਿੱਧੇ ਪਹੁੰਚੋ? ਖਾਲਿਸਤਾਨੀ ਪਹੁੰਚ ਗਿਆ ਤਾਂ ਬੜਾ ਬੁਰਾ ਲੱਗਦਾ ਵੀ ਉੱਥੇ ਚਲੇ ਗਏ, ਸਾਡੇ ਯੂਨਾਈਟਿਡ ਨੇਸ਼ਨ 'ਚ ਏਜੰਡਾ ਲੈ ਕੇ ਚਲੇ ਗਏ। ਤੁਸੀਂ ਆਪਣਾ ਇੱਕ ਚੀਫ ਮਿਨਿਸਟਰ ਜਾਂ ਚੀਫ ਮਿਨਿਸਟਰੀ ਦਾ ਕੰਮ ਕਹੋ, ਤੁਸੀਂ ਕਹੋ ਦੇਖੋ ਖਬਰਦਾਰ ਸਾਡੇ ਦੇ ਬੱਚੇ ਉੱਥੇ ਇੰਨੇ ਵੱਡੀ ਗਿਣਤੀ 'ਚ ਗਏ ਆ, ਸਾਨੂੰ ਤਾਂ ਉਹਨਾਂ ਦੀ ਚਿੰਤਾ, ਅਸੀਂ ਇੱਥੇ ਉਹਨਾਂ ਨੂੰ ਕੁਝ ਦੇ ਨਹੀਂ ਸਕੇ, ਇੱਥੇ ਕੁਝ ਅਸੀਂ ਕਰ ਨਹੀਂ ਸਕੇ, ਪੰਜਾਬ ਨੂੰ ਅਸੀਂ ਰਲ ਮਿਲ ਕੇ ਤਬਾਹ ਕਰਤਾ ਆ, ਹੁਣ ਸਾਨੂੰ ਉੱਥੇ ਜਿੱਥੇ ਬੱਚੇ ਜਾ ਰਹੇ ਖੁਸ਼ੀ ਖੁਸ਼ੀ ਰਹਿਣ ਦਿਓ। ਜੇ ਇਹੋ ਜਿਹੀਆਂ ਤਲੁੱਖਣੀਆਂ ਦੇਣਗੇ, ਜੇ ਇਹੋ ਜਿਹਾ ਰੋਜ਼ ਉਹਨਾਂ ਨੂੰ ਇਹੋ ਜਿਹੀਆਂ ਕੋਈ ਧਮਕੀਆਂ ਦੇਣਗੇ ਤਾਂ ਕੁਦਰਤੀ ਉਹਨਾਂ ਦੇ ਰਿਲੇਸ਼ਨ ਸਾਡੇ ਨਾਲ ਖੱਟੇ ਹੋਣਗੇ। ਇਹਨਾਂ ਪਹਿਲਾਂ ਵੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਕੋਈ ਵੈਲਕਮ ਨਹੀਂ ਕੀਤਾ, ਸਾਰਾ ਪੰਜਾਬ ਦਾ ਮੀਡੀਆ ਇਸ ਗੱਲ ਦੀ ਪਿੱਛੇ ਪਿਆ ਸੀ, ਅਸੀਂ ਵੀ ਕਹਿ ਰਹੇ ਸੀ। ਜਦੋਂ ਟਰੂਡੋ ਇੱਥੇ ਆਇਆ, ਇੱਕ ਪ੍ਰਧਾਨ ਮੰਤਰੀ ਆਇਆ, ਤੁਸੀਂ ਉਹਨਾਂ ਦਾ ਪੂਰਾ ਵੈਲਕਮ ਕਰੋ, ਤੁਹਾਡਾ ਉੱਥੇ ਰਿਲੇਸ਼ਨ ਚੰਗੇ ਹੋਣੇ ਚਾਹੀਦੇ ਆ।
दिल्ली वाले इन्हों वरत के साडे पंजाबियों के रिलेशन कनेडा ना खट्टे करने चाहते हैं और उन्होंने घेर के इतने दबना इतने कुटना मारना चाहते हैं ता कि ना इतने कैप्टन अमरिंदर सिंह की स्टेटमेंट नाल पंजाबियों के कनेडा नाल संबंध जिहड़े खट्टे हो जाएंगे बिल्कुल होणगे क्यों नहीं होणगे ये बयान जिहड़ा कैप्टन अमरिंदर सिंह पंजाब के मुख्यमंत्री ने ते पंजाब दे मुख्यमंत्री नूं तां इस संवेदनशील मसले दे उत्ते कोई भी गल करन तों पहला 100 वार सोचना चाहीदा पर उन्हां दी मजबूरी है जिवें उन्हां नूं जिस ढंग दे नाल फसाया होया ते जिस तरीके नाल उन्हां दा पिछली बैकग्राउंड रही है तुसीं देखो कि अपने संडू सरदार सिमरनजीत सिंह मान दे नाल अकाल तख्त साहिब दे सामने खड़ के हथ दे विच लैके दस्तावेज अमृतसर लानामे का अमृतसर लानामा पढ़ो उन्दे च तां जो कुछ उन्दे विच लिखिया होया जे उन्दे च हर गल दे विच लिखिया कि पंजाब दे नाल आ कोई धक्का होया ते सानू एक आजाद सिख राज दी लोड़ है ते सैल्फ डिटरमीनेशन की गल की है। तारनी साहब सवाल बड़ा सिंपल हैगा, श्रोमणी अकाली दल नूं कनेडा च वसदे पंजाबियों की फिक्र है या नहीं? बिल्कुल है जी, जे फिक्र है तो फिर क्यों नहीं उन्होंने हक विच बयान दिता तुसीं? देखो हाले बहुत अर्ली हैगा, कल बयान आया हैगा। अच्छा, टाइमलाइन ने तुसीं बयान देने लगे? नहीं नहीं, देखो इहदे ते आ जूगी पर मैं जिहड़ा मेरा पहला मैं उसे स्टैंड ते अडिग हैगा कि इस बयान दा कोई मतलब ही नहीं हैगा, इहदे ते किसे दा कोई रिएक्शन नहीं आया हैगा भी एवें एक बयान कैप्टन अमरिंदर सिंह उन्होंने देता वो कल लगे आते बाद किसी राइटर का भी कोई रिएक्शन नहीं आया है वो कहते भी ये बयान तो इदा दे ही रहे हैं यानी कि आप बिना गल तो ये बहस कर रहे हैं। देखो चलो सारी बहस रही है पर जो ये भी कह सकते बरगाड़ी तो जो मसला चल रहा है चलो ये तो देखो जेल मर्डर हो गया आई विटनेस का देखो डिवर्ट करने वास्ते ये तो इन्होंने पहला बहुत वर्त लिया वो लोग समझ गए सारा कुछ ये बारे तो ਹੁਣ ਦਾ ਸਵਾਲ ਇਹ ਹੈਗਾ ਜਿਹੜਾ ਨਵਾਂ ਬਿਆਨ ਇਹਨਾਂ ਨੇ ਦਿੱਤਾ ਹੈਗਾ ਇਹਦਾ ਕੋਈ ਮਤਲਬ ਨਹੀਂ ਹੈਗਾ, ਇਹਦੇ ਤੇ ਰਿਐਕਸ਼ਨ ਦੇਣ ਦਾ ਵੀ ਕੋਈ ਮਤਲਬ ਨਹੀਂ, ਡਟ ਲੋ ਇਸ ਬਿਆਨ ਦਾ ਕੋਈ ਮਤਲਬ ਨਹੀਂ, ਇਸ ਬਿਆਨ ਤੇ ਪ੍ਰਤੀਕਿਰਿਆ ਦੇਣ ਦਾ ਵੀ ਕੋਈ ਮਤਲਬ, ਇਸ ਬਿਆਨ ਦਾ ਬਹੁਤ ਮਤਲਬ ਆ। ਬਹੁਤ ਮੌਕੇ ਤੇ ਉਸਨੇ ਇਸ ਬਿਆਨ ਦਿੱਤਾ 23 ਜੂਨ ਨੂੰ ਜਿਹੜੀ ਐਨਵਰਸਰੀ, ਸੁਣ ਲਓ ਦੁਬਾਰਾ ਧਾਰੀ ਸਾਹਿਬ ਸੁਣ ਲਓ, ਉਸ ਐਨਵਰਸਰੀ ਦੇ ਉੱਤੇ ਉੱਥੇ ਸਿੱਖਾਂ ਨੇ ਮੈਸਿਵ ਕਰਾਊਡ ਨੇ ਉੱਥੇ ਜਾ ਕੇ ਸ਼ਰਧਾਂਜਲੀ ਪੇਸ਼ ਕੀਤੀ ਆ ਜਿਹੜੇ ਵਿਚਾਰੇ ਉਸ ਹਾਦਸੇ ਦੇ ਵਿੱਚ ਸੁਰਗਵਾਸ ਹੋ ਗਏ ਸੀਗੇ। ਤੋ ਇਹ ਇੱਕ ਬਹੁਤ ਹੈਲਦੀ ਤੇ ਪੋਜ਼ਿਟਿਵ ਡਿਵੈਲਪਮੈਂਟ ਆ ਫਾਰ ਦੀ ਸਿੱਖ ਕਮਿਊਨਿਟੀ। ਇਸ ਗੱਲ ਦਾ ਦੁਖਾਂਤ ਹੋ ਰਿਹਾ ਹਿੰਦੁਸਤਾਨ ਦੀ ਸਰਕਾਰ ਨੂੰ ਔਰ ਹਿੰਦੁਸਤਾਨ ਦੀ ਸਰਕਾਰ ਅਤੇ ਜਿਹੜੀ ਉੱਥੇ ਦੀ ਮਿਨਿਸਟਰੀ ਆ ਹੋਮ ਅਤੇ ਪ੍ਰਾਈਮ ਮਿਨਿਸਟਰ ਦਾ ਸੈਕਟਰੀਟੇਰੀਏਟ ਆ ਉਹ ਅਮਰਿੰਦਰ ਸਿੰਘ ਨੂੰ ਮਜਬੂਰ ਕਰ ਰਿਹਾ ਵੀ ਤੂੰ ਇਸ ਕਿਸਮ ਦੀ ਸਟੇਟਮੈਂਟ ਦੇ। ਉਸ ਮਜਬੂਰੀ ਵਿੱਚ ਦਿੱਤਾ ਗਿਆ ਇਹ ਸਟੇਟਮੈਂਟ ਹੈ। ਉਸ ਤੋਂ ਪਹਿਲਾਂ ਮੈਂ ਆਪਦੀ ਨਿਗਾਹ 'ਚ ਇਹ ਗੱਲ ਦੱਸੀ ਸੀ ਕਿ ਇੱਕ ਬੰਬ ਬਲਾਸਟ ਹੁੰਦਾ ਟੋਰਾਂਟੋ ਦੇ ਵਿੱਚ, ਇੱਕ ਘੰਟੇ ਦੇ ਅੰਦਰ ਅੰਦਰ ਅਮਰਿੰਦਰ ਸਿੰਘ ਇਹ ਬਿਆਨ ਦੇ ਰਿਹਾ ਵੀ ਖਾਲਿਸਤਾਨ ਮਿਲੀਟੈਂਟਸ ਇਸ ਦੇ ਵਿੱਚ ਜ਼ਿੰਮੇਵਾਰ ਆ। ਕਿਹੜੀ ਏਜੰਸੀ ਆ ਅਮਰਿੰਦਰ ਸਿੰਘ ਦੇ ਕੋਲ, ਕਿਹੜਾ ਸੋਰਸ ਆ ਇਨਫੋਰਮੇਸ਼ਨ ਦਾ, ਜਦਕਿ ਉੱਥੇ ਦਾ ਪ੍ਰਾਈਮ ਮਿਨਿਸਟਰ, ਉੱਥੇ ਦੇ ਹੋਮ ਮਿਨਿਸਟਰ, ਉੱਥੇ ਦੀਆਂ ਇੰਟੈਲੀਜੈਂਸ ਏਜੰਸੀਆਂ, ਪੁਲਿਸ ਏਜੰਸੀਆਂ, ਉਹ ਹਾਲੇ ਤੱਕ ਨਹੀਂ ਉਸ ਦੇ ਉੱਤੇ ਕੰਕਲੂਜਨ ਦੇ ਸਕੇ। ਇਸ ਅਮਰਿੰਦਰ ਸਿੰਘ ਨੂੰ ਇਸਤੇਮਾਲ ਕਰਕੇ ਸਿੱਖਾਂ ਨੂੰ ਬਦਨਾਮ ਕੀਤਾ ਜਾ ਰਿਹਾ ਕੈਨੇਡਾ ਦੇ ਵਿੱਚ ਵੀ, ਦੂਸਰੇ ਬਾਹਰਲੇ ਮੁਲਕਾਂ ਦੇ ਵਿੱਚ ਵੀ ਅਤੇ ਹਿੰਦੁਸਤਾਨ ਦੇ ਵਿੱਚ। ਕੈਨੇਡਾ ਦੇ ਵਿੱਚ ਪੰਜਾਬੀ ਮੰਤਰੀ ਵੀ ਹੈਗੇ ਆ, ਸਿੱਖ ਮੰਤਰੀ ਵੀ ਹੈਗੇ। ਸਵਾਲ ਇਹ ਹੈਗਾ ਕਿ ਉਹਨਾਂ ਵੱਲੋਂ ਸੀ ਕੈਪਟਨ ਅਮਰਿੰਦਰ ਸਿੰਘ ਦੀ ਸਟੇਟਮੈਂਟ ਦੇ ਜਵਾਬ ਵਿੱਚ ਕੁਝ ਹੋਣਾ ਚਾਹੀਦਾ ਸੀ? ਉਹ ਪ੍ਰੋਟੋਕਾਲ ਅਬਜ਼ਰਵ ਕਰਦੇ ਆ, ਦੇ ਆਰ ਨਾਟ ਲਾਈਕ ਅਮਰਿੰਦਰ ਸਿੰਘ ਜਿਹਦਾ ਕੋਈ ਪ੍ਰੋਟੋਕਾਲ ਨਹੀਂ ਉਸ ਦੇ ਉੱਤੇ ਸਟੇਟਮੈਂਟਾਂ ਦੇ ਰਿਹਾ। ਇਹ ਫੋਰਨ ਮਿਨਿਸਟਰ ਕਹੇ ਇਸ ਗੱਲ ਦੇ ਉੱਤੇ ਜੇ ਕਹਿਣੀ ਆ, ਹੋਮ ਮਿਨਿਸਟਰ ਇੰਡੀਆ ਦਾ ਕਹੇ, ਪ੍ਰਾਈਮ ਮਿਨਿਸਟਰ ਕਹੇ ਹਿੰਦੁਸਤਾਨ ਦਾ, ਇੱਕ ਚੀਫ ਮਿਨਿਸਟਰ ਦਾ ਇਸ ਕਿਸਮ ਦੀ ਗੱਲ ਕਰਨੀ, ਇੱਕ ਛੋਟੇ ਜਿਹੇ ਸੂਬੇ ਦਾ ਤੁਸੀਂ ਵਾਲੀ ਗੱਲ ਠੀਕ ਹੈ, ਬੇਤੁਕਾ ਬਿਲਕੁਲ ਬੇਤੁਕਾ ਨਹੀਂ ਹੈ। ਸਰਕਾਰ ਬਣੀ ਨੂੰ ਤਕਰੀਬਨ 3 ਸਾਲ ਹੋ ਗਏ ਹੈ, ਤੁਸੀਂ ਮੈਨੂੰ ਦੱਸੋ ਵੀ ਪੰਜਾਬ ਦੀ ਕਿਹੜੀ ਪ੍ਰੋਬਲਮ ਹੱਲ ਹੋਈ ਹੈ? ਜਿਹੜੇ ਡਰੱਗਸ ਦਾ ਸਭ ਤੋਂ ਵੱਡਾ ਇਸ਼ੂ ਜਿਵੇਂ ਇਹਨਾਂ ਜ਼ਿਕਰ ਕੀਤਾ ਸੀਗਾ, ਡਰੱਗਸ ਦੇ ਵਿੱਚ ਤਾਂ ਅੱਜ ਕੱਲ੍ਹ ਅੱਜ ਦੀ ਖਬਰ ਹੈ ਕਿ ਕੱਲ੍ਹ ਇੱਕ ਦਿਨ ਦੇ ਵਿੱਚ 6 ਬੱਚਿਆਂ ਨੇ ਜਿਹੜੇ ਓਵਰਡੋਜ਼ ਨਾਲ ਮਰ ਗਏ, ਠੀਕ ਹੈ ਨਾ। ਹਰ ਰੋਜ਼ ਤੋਂ ਇੱਦਾਂ ਦੀਆਂ ਤੁਸੀਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਹੈ ਪੰਜਾਬ ਦੇ ਵਿੱਚ, ਜਿਹੜੀ ਇਲੀਗਲ ਮਾਈਨਿੰਗ ਦੀਆਂ ਖਬਰਾਂ ਰੋਜ਼ ਖਵਾਉਣਾ ਚਾਹੁੰਦੀਆਂ, ਕੋਈ ਬੰਦ ਨਹੀਂ ਹੋਈ, ਐਕਸੀਡੈਂਟਸ ਹੈ ਉਹ ਹੋ ਰਹੇ ਆ, ਕੋਈ ਰੋਡ ਸੇਫਟੀ ਨਹੀਂ ਹੈ, ਕੁਛ ਨਹੀਂ, ਮਤਲਬ
हर बारी तुसी एक देखो स्टेटमेंट पैटर्न देखो जदों भी कुछ हुंदा है उदों कैप्टन अमरिंदर सिंह दी स्टेटमेंट आंदी है असीं इहदे सख्ती करांगे जे कोई एक्सीडेंट बच्चे मर गए असीं जिहड़ियां बसां दे उत्ते सख्ती करांगे जे कोई रोड एक्सीडेंट हो गया असीं आह कर दांगे वो कर दांगे हर गल दे उत्ते आउंदा सिर्फ स्टेटमेंट बोरवेल बंद कर दांगे मतलब हर एक बारे स्टेटमेंट दे के अपना खेड़ा छड़ा लैंदे आ होर कोई मतलब नहीं ठीक समझ जी लास्ट स्टेटमेंट तुहाडी चाहीदी है तुसीं एक गल कही सी कि इहो जिहा स्टेटमेंट दे के मीडिया दा ढिड्ड भरिया जांदा ये डिबेट तो शुरू तो पहला कही तुसीं पहला कही सी जो असी इस पैनल दे विच डिबेट की है कि मीडिया ढिड्ड भरिया गया जां मीडिया ने इस मुद्दे ते सही तरीके नाल डिबेट की जे नहीं की तो तुसीं हुणे इत्थे कटारे सानूं खड़ा कर सकते हो यही आने जाऊगा सब कुछ तुसीं अपने आप नूं उस तरीके दे मीडिया नाल ना जोड़ो जिहदी असीं गल करदे साडे ते उह मीडिया दी गल कर रहे जिहड़ा गोदी मीडिया गोदी गोदी मीडिया हाँ जिहड़ा उत्थे दी जिहड़ी दिल्ली दी बोली बोलदा ते उहनां ने की करना कि हुण बरगाड़ी वाले नूं दबणा ते अटेंशन डाइवर्ट करनी आ लोकां दे मुद्दियां दी गल आउण नहीं देनी ते उहदे च सारी पोलिटिकल जमात सांझी है और उहनां ने नवीं आओ आओ हुण आपां खालिस्तान की खेल खेलिए हो सकता साल ये थे उन दबना दबना बार बार गल की अगर पंजाब गाने की बड़ी चर्चा दबना चाहते थे पर कितने दबदा चलो बहुत बहुत धन्यवाद प्रसमजीत सिंह तारनी साहब तुहाड़ा पीर मोहम्मद साहब तुहाड़ा बहुत धन्यवाद डॉक्टर ढिल्लों तुहाड़ा बहुत धन्यवाद सिंदर सिंह बैंस तुहाड़ा बहुत धन्यवाद कैप्टन नूं मुड़ मुड़ के खालिस्तान कौन याद कराउंदा कि कनेडा की धरती तो डबल गेम तो नहीं खेडी जा रही इहो जे कई सवाल है कि है जिहड़े सवालों के जवाब लैने इस पैनल तो बांधे सी असीं कोशिश की है इमानदारी नाल इस पैनल तो जवाब लिता जाए आम आदमी पार्टी आई नहीं कांग्रेस की गैरहाजिरी लगातार हो रही है जदों कांग्रेस डिबेट में आना शुरू करेगी उन्होंने सवाल जरूर पूछे जाएंगे पर सवाल यह है खालिस्तान से कैप्टन की अटेंशन की है इस सवाल का जवाब है जिहड़ा इस पैनल ने दे दिता बहुत धन्यवाद।